GLS Solicitors is led by award-winning solicitor Harjap Singh Bhangal. GLS Solicitors, when the experts need an expert. ਹਾਂਜੀ ਸੱਜਣੋ, ਇੱਕ ਅਰਜੈਂਟ ਅਪੀਲ ਆਈ ਆ ਇਸ ਤੋਂ ਪਹਿਲਾਂ ਕਿ ਆਪਾਂ ਸ਼ੋਅ ਸ਼ੁਰੂ ਕਰੀਏ ਕਿ 30 ਦਸੰਬਰ ਨੂੰ 2023 ਨੂੰ ਇੱਕ ਕਤਲ ਹੋਇਆ ਸੀ ਜਿਸ ਦੇ ਵਿੱਚ ਇੱਕ ਬੰਦੇ ਦੇ ਗੋਲੀ ਲੱਗੀ ਸੀ ਅਤੇ ਉਹਦੇ ਵਿੱਚ ਕੇਸ ਵਿੱਚ 3 ਲੋਕ ਗ੍ਰਿਫਤਾਰ ਹੋਏ ਹੈਗੇ ਆ ਅਤੇ ਉਹਨਾਂ ਦੇ ਖਿਲਾਫ ਕੇਸ ਚੱਲ ਰਿਹਾ। ਪਰ ਪੁਲਿਸ ਨੂੰ ਇੱਕ ਗਵਾਹ ਦੀ ਤਲਾਸ਼ ਆ ਜਾਂ ਵਿਅਕਤੀ ਦੀ ਤਲਾਸ਼ ਆ ਆਪਣੇ ਮੁੰਡੇ ਦੀ, ਜੋ ਕਿ ਸ਼ਾਇਦ ਉਸਨੇ ਕੁਛ ਦੇਖਿਆ ਹੋਵੇ ਜਾਂ ਕੋਈ ਇਨਫੋਰਮੇਸ਼ਨ ਹੋਵੇ। ਆਹ ਦੇਖੋ ਜੀ ਫੋਟੋ, ਇਹਦਾ ਨਾਮ ਸਿਰਫ ਪੁਲਿਸ ਨੂੰ ਇਹ ਪਤਾ ਕਿ ਰਿੱਕੀ ਆ। ਸੋ ਪੁਲਿਸ ਨੇ ਅਪੀਲ ਕੀਤੀ ਆ ਅਖਬਾਰਾਂ ਦੇ ਵਿੱਚ ਤਾਂ ਆਪਣੀ ਵੈਬਸਾਈਟ ਦੇ ਵਿੱਚ ਕਿ ਰਿੱਕੀ ਜਾਂ ਜੇ ਕੋਈ ਰਿੱਕੀ ਨੂੰ ਜਾਣਦਾ ਪਲੀਜ਼ ਪੁਲਿਸ ਨੂੰ ਫੋਨ ਕਰਨ 101 ਅਤੇ ਬਾਕੀ ਜੋ ਰੈਫਰੈਂਸ ਕੋਡ ਕੀਤਾ ਜੋ ਚੱਲ ਰਿਹਾ ਸਕਰੀਨ 'ਤੇ ਉਹ ਕੋਡ ਕਰਨ ਅਤੇ ਰਿੱਕੀ ਆ ਕੇ ਪਲੀਜ਼ ਪੁਲਿਸ ਨਾਲ ਗੱਲਬਾਤ ਕਰ ਰਹੇ। ਅਤੇ ਉਹਨਾਂ ਨੇ ਕੋਈ ਟਰਬਲ ਨਹੀਂ ਜੀ, ਕੋਈ ਗ੍ਰਿਫਤਾਰੀ ਨਹੀਂ, ਕੋਈ ਕੁਛ ਨਹੀਂ ਜੀ ਇਹਦੇ 'ਚ, ਸਿਰਫ ਉਹਨਾਂ ਨੇ ਗੱਲਬਾਤ ਕਰਨੀ ਆ। ਹੋ ਸਕਦਾ ਤੇਰੇ ਕੋਲ ਕੋਈ ਇਨਫੋਰਮੇਸ਼ਨ ਹੋਵੇ ਜਾਂ ਰਿੱਕੀ ਕੋਲ ਕੋਈ ਇਨਫੋਰਮੇਸ਼ਨ ਹੋਵੇ ਜਿਹਦੇ ਵਿੱਚ ਪੁਲਿਸ ਨੂੰ ਹੋਰ ਸਬੂਤ ਮਿਲ ਜਾਵੇ ਜਾਂ ਹੋਰ ਕੋਈ ਕਲੂਜ਼ ਮਿਲ ਜਾਣ। ਸੋ ਪਰ ਇਸ ਵੇਲੇ ਪੁਲਿਸ ਲੱਭ ਰਹੀ ਆ ਰਿੱਕੀ ਨੂੰ, ਤਾਂ ਬੈਸਟ ਹੀ ਆ ਕਿ ਆਪਾਂ ਆਪ ਜਾ ਕੇ ਉਹਨਾਂ ਨਾਲ ਗੱਲਬਾਤ ਕਰਕੇ ਕਲੀਅਰ ਹੋ ਜਾ। ਇਹ ਉਹਨਾਂ ਨੇ ਗਰੰਟੀ ਦਿੱਤੀ ਕਿ ਤੈਨੂੰ ਕੋਈ ਟਰਬਲ ਨਹੀਂ ਜਾਂ ਕੋਈ ਹਾਰਮ ਵਾਲੀ ਗੱਲ ਨਹੀਂ ਹੋਊਗੀ। ਸੋ ਜੇ ਕਿਸੇ ਕੋਲ ਇਨਫੋਰਮੇਸ਼ਨ ਆ ਪਲੀਜ਼ ਕਾਲ ਦਾ ਨੰਬਰ ਐਂਡ ਗੈਟ ਇਨ ਟੱਚ ਵਿਦ ਦ ਪੁਲਿਸ। ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ, ਵੈਲਕਮ ਟੂ ਦ ਸ਼ੋਅ। ਜਿੱਦਾਂ ਤੁਹਾਨੂੰ ਪਤਾ ਕਿ ਅੱਜ ਫਰਾਈਡੇ ਆ ਤਾਂ ਅੱਜ ਆਪਾਂ ਲੀਗਲ ਸੋਲੂਸ਼ਨਸ ਦਾ ਸ਼ੋਅ ਕਰੀਦਾ, ਜਿਹਦੇ ਵਿੱਚ ਆਪਾਂ ਤੁਹਾਡੇ ਸਵਾਲਾਂ ਦੇ ਜਵਾਬ ਦੇਈਦੇ ਆ ਐਂਡ ਆਲਸੋ ਤੁਹਾਨੂੰ ਲੇਟੈਸਟ ਇਮੀਗ੍ਰੇਸ਼ਨ ਦੇ ਜੋ ਅਪਡੇਟ ਆ ਉਹਦੇ ਬਾਰੇ ਦੱਸੀਦਾ। ਸੋ ਟੁਡੇ ਵੀ ਟਾਕ ਆਲ ਅਬਾਊਟ ਇਮੀਗ੍ਰੇਸ਼ਨ। ਥੈਂਕ ਯੂ ਜੋ ਤੁਸੀਂ ਲਵ ਦੇਸੀ ਕ੍ਰਾਈਮ ਵਾਚ ਨੂੰ ਦਿੱਤਾ ਜੋ ਲਾਸਟ ਵੀਕ ਤੁਸੀਂ ਦੇਖ ਰਹੇ ਸੀ। ਐਂਡ ਐਨੀ ਆਫ ਯੂ ਹੂ ਹੈਵਨਟ ਵਾਚਡ ਦੇਸੀ ਕ੍ਰਾਈਮ ਵਾਚ ਦਾ ਫੈਬਰਰੀ ਐਡੀਸ਼ਨ, ਯੂ ਕੈਨ ਗੋ ਔਨ ਟੂ ਮਾਈ ਯੂਟਿਊਬ ਚੈਨਲ ਹਰਜਾਪ ਬੰਗਲ ਐਂਡ ਉੱਥੇ ਤੁਸੀਂ ਕਲਿੱਕ ਕਰਕੇ ਦੇਸੀ ਕ੍ਰਾਈਮ ਵਾਚ ਵੀ ਦੇਖ ਸਕਦੇ ਆ। ਹੁਣ ਤਾਂ ਕਾਫੀ ਲੋਕਾਂ ਦੇ ਘਰਾਂ 'ਚ ਚੱਲਦਾ ਵਰਲਡ ਵਾਈਡ, ਅਤੇ ਤੁਸੀਂ ਉੱਥੇ ਪੁਰਾਣੇ ਐਪੀਸੋਡ ਦਿਖਾ ਸਕਦੇ ਆ। ਐਂਡ ਇਫ ਯੂ ਵਾਂਟ ਟੂ ਕੈਚ ਇਟ ਇਨ ਟਾਈਮ ਲਾਈਕ ਪ੍ਰੀਟੀ ਮਚ ਐਵਰੀਵਨ ਐਲਸ ਡਜ਼, ਦੈਨ ਜਸਟ ਸਬਸਕ੍ਰਾਈਬ ਟੂ ਦ ਯੂਟਿਊਬ ਚੈਨਲ। ਉੱਥੇ ਕਲਿੱਕ ਮਾਰ ਦਿਓ ਐਂਡ ਉਹਦੇ ਵਿੱਚ ਤੁਹਾਨੂੰ ਆਪੇ ਆਟੋਮੈਟਿਕਲੀ ਟੂ ਇਨਬਾਕਸ ਦੇ ਵਿੱਚ ਤੁਹਾਡੇ ਆ ਜਾਏਗਾ ਨੋਟੀਫਿਕੇਸ਼ਨ ਜਦੋਂ ਵੀ ਨਵੀਂ ਵੀਡੀਓ ਹੁੰਦੀ ਆ। ਵੈਸੇ ਵੀ ਜਿੰਨੇ ਵੀ ਮੇਰੇ ਨਵੇਂ ਲੇਟੈਸਟ ਅਪਡੇਟਸ ਐਂਡ ਵੀਡੀਓਜ਼ ਹੁੰਦੇ ਆ ਤੁਹਾਨੂੰ ਇੱਥੇ ਤਾਂ ਦੱਸ ਹੀ ਦਿੰਦਾ ਆ, ਪਰ ਜੇ ਕੋਈ ਅਰਜੈਂਟ ਆਉਂਦਾ ਹੋਵੇ ਇਨ ਦ ਵੀਕ ਤਾਂ ਫਿਰ ਮੈਂ ਯੂਟਿਊਬ 'ਤੇ ਆਪਣੇ ਚੈਨਲ 'ਤੇ ਜਾਂ ਟਿਕਟੋਕ 'ਤੇ ਉੱਥੇ ਚਾੜ ਦਿੰਦਾ ਹੁੰਦਾ ਐਂਡ ਯੂ ਲੋਕ ਕੈਨ get instantly updated. I try to keep on top of things now rather than what we did before. So ਉਹਦੇ ਲਈ ਤੁਹਾਨੂੰ as long as ਤੁਸੀਂ TikTok 'ਤੇ ਫੋਲੋ ਕਰੋ ਜਾਂ YouTube 'ਤੇ ਫੋਲੋ ਕਰੋ, Instagram 'ਤੇ ਫੋਲੋ ਕਰੋ, ਤਾਂ ਉਹਦੇ ਵਿੱਚ ਤੁਹਾਨੂੰ ਅਪ ਟੂ ਡੇਟ ਕੋਈ ਨਾ ਕੋਈ ਹਰਜਾਪ ਭੰਗਲ ਦੀ ਵੀਡੀਓ ਆ ਜਾਏਗੀ। ਹਾਂਜੀ, ਹੁਣ ਆਪਾਂ ਸ਼ੋਅ ਦਾ ਸ਼ੁਰੂਆਤ ਕਰੀਏ ਵਿਦ ਲੇਟੈਸਟ ਜੋ ਹੈਗੇ ਆ ਇਮੀਗ੍ਰੇਸ਼ਨ ਦੇ ਅਪਡੇਟਸ ਜੋ ਹੈਗੀ ਆ, ਖਾਸ ਤੌਰ ਤੇ ਜੋ ਉਹ ਅਪਡੇਟਾਂ ਜੋ ਇਹਨਾਂ ਨੇ 5 ਮੇਜਰ ਚੇਂਜਸ ਜੋ ਅਨਾਊਂਸ ਕੀਤਾ ਸੀ ਦਸੰਬਰ ਦੇ ਵਿੱਚ, ਜੋ ਕਿ ਲਾਗੂ ਹੋ ਰਹੀਆਂ ਮਾਰਚ ਤੋਂ ਸ਼ੁਰੂ। ਉਹਦੇ ਵਿੱਚ ਇਹਨਾਂ ਦੇ 5 ਜੋ ਸੀਗੇ ਪਲਾਨ ਜੋ ਹੈਗੇ ਆ, ਉਹਦੇ ਵਿੱਚ ਇਹਨਾਂ ਦਾ ਕੀ ਸੀ ਜੋ ਇਹਨਾਂ ਦੇ 5 ਮੇਨ ਜੋ ਹੈਗੇ ਆ ਪਲਾਨ ਜੋ ਚੇਂਜਸ ਆ ਰਹੀਆਂ। ਪਹਿਲੀ ਤਾਂ ਜੀ ਇਹਨਾਂ ਨੇ ਕਿਹਾ ਕਿ ਜੀ ਜਿਹੜੇ ਹੈਲਥ ਕੇਅਰ ਵਰਕਰ ਤੇ ਆ ਕੇਅਰ ਵੀਜ਼ਾ ਜਿਹਨੂੰ ਆਪਾਂ ਕਹਿ ਦਈਦਾ ਆ ਕਿ ਉਹ ਆਪਣੇ ਡਿਪੈਂਡੈਂਟ ਨਹੀਂ ਲਿਆ ਸਕੋਗੇ। ਸੋ ਇਹ ਚੇਂਜ ਆ ਰਹੀ ਹੈ ਜੀ ਕਿ ਉਹ ਆਪਣੇ ਬੱਚੇ ਜਾਂ ਆਪਣੇ ਹਸਬੈਂਡ ਵਾਈਫ ਨੂੰ ਨਹੀਂ ਸਪੋਂਸਰ ਕਰ ਸਕੋਗੇ ਜੀ। ਸੋ ਉਹ ਹੈਗੀ ਜੋ ਪਹਿਲੀ ਮੇਨ ਚੇਂਜ ਹੈ ਜੀ। ਇਹ ਬਾਕੀ ਜੋ ਕਹਿੰਦੇ ਆ ਜੀ ਜੋ ਸਕਿਲਡ ਵਰਕਰ ਦੀ ਸੈਲਰੀ ਆ, ਦੂਜੀ ਚੇਂਜ ਕੀ ਹੈ ਜੀ? ਦੂਜੀ ਚੇਂਜ ਇਹ ਹੈ ਜਿਹੜੀ ਸਕਿਲਡ ਵਰਕਰ ਦੀ ਸੈਲਰੀ ਹੈ, ਮਤਲਬ ਵਰਕ ਪਰਮਿਟ ਦੀ ਸੈਲਰੀ, ਉਹ ਇਸ ਵੇਲੇ 26,200 ਆ ਐਂਡ ਉਹ ਆਪ ਇਹਨਾਂ ਨੇ ਕਰ ਦੇਣੀ ਹੈ 38,700। ਸੋ 38,700 ਇਹਨਾਂ ਨੇ ਕਰ ਦੇਣੀ ਹੈ ਸਾਲ ਦੀ ਜੇ ਤੁਸੀਂ ਵਰਕ ਪਰਮਿਟ ਤੇ ਇੱਥੇ UK ਤੇ ਆਉਣਾ। ਇਹਦੇ ਵਿੱਚ ਹਾਵਰ ਜਿਹੜੀ ਕੇਅਰ ਦੀ ਸੈਲਰੀ ਆ ਉਹ ਉਨੀ ਰਹੇਗੀ ਜਿੰਨੀ ਚੱਲ ਰਹੀ ਹੈ ਇਸ ਵੇਲੇ, ਉਹਦੇ 'ਚ ਕੋਈ ਤਬਦੀਲੀ ਨਹੀਂ ਹੋਊਗੀ। ਫਿਰ ਜੀ ਤੀਜੀ ਚੇਂਜ ਕੀ ਹੈ? ਤੀਜੀ ਚੇਂਜ ਇਹ ਹੈ ਜੀ ਜੋ ਇਹਨਾਂ ਨੇ ਸ਼ੋਰਟੇਜ ਵਾਲੇ ਆਕੂਪੇਸ਼ਨ ਬਣਾਏ, ਮਤਲਬ ਜਿਹੜੇ ਜੋਬਾਂ ਦਾ ਇਹਨਾਂ ਨੂੰ ਵਰਕਰਾਂ ਦਾ ਬਹੁਤ ਜ਼ਿਆਦਾ ਘਾਟ ਆ, ਸ਼ੋਰਟੇਜ ਆਕੂਪੇਸ਼ਨ, ਉਹ ਲਿਸਟ ਇਹਨਾਂ ਨੇ ਘਟਾ ਦੇਣੀ ਆ। ਸੋ ਜੋ ਕਾਫੀ ਜੋਬਾਂ ਇਹਨਾਂ ਨੇ ਅੜਾ ਦੇਣੀਆਂ ਆ, ਬਿਕੋਜ਼ ਉਸ ਜੋਬਾਂ ਦੇ ਵਿੱਚ ਜੇ ਤੁਸੀਂ ਆਉਂਦੇ ਸੀ ਸੋ ਉਹਦੇ ਵਿੱਚ ਤੁਸੀਂ ਸੈਲਰੀ ਦਾ ਉਹਦੇ ਵਿੱਚ ਹੇਠ ਉੱਤਾ ਹੋ ਜਾਂਦਾ ਸੀਗਾ। ਹੁਣ ਨਹੀਂ, ਇਹਨਾਂ ਨੇ ਜੋ ਹੈਗੇ ਆ ਜੋ ਸ਼ੋਰਟੇਜ ਆਕੂਪੇਸ਼ਨ ਲਿਸਟ ਉਹ ਇਹਨਾਂ ਨੇ ਘਟਾ ਹੀ ਦੇਣੀ ਕਾਫੀ, ਤੇ ਜੋਬਾਂ ਕਾਫੀ ਉੱਤੋਂ ਉਡਾ ਦੇਣੀਆਂ। ਰਾਈਟ, ਸਭ ਤੋਂ ਵੱਡੀ ਚੇਂਜ, ਚੌਥੀ ਚੇਂਜ ਇਹਨਾਂ ਨੇ ਕੀ ਅਨਾਊਂਸ ਕੀਤੀ ਸੀ, ਜਿਹੜੇ UK ਵਾਲੇ ਆ ਇੱਥੇ ਪੱਕੇ ਆ ਜਾਂ ਬ੍ਰਿਟਿਸ਼ ਆ, ਉਹ ਆਪਣੇ ਹਸਬੈਂਡ ਵਾਈਫ ਨੂੰ ਜਦੋਂ ਸਪੋਂਸਰ ਕਰਦੇ ਆ ਤੇ ਯੂਜਲੀ ਉਹਨਾਂ ਨੂੰ 18,600 ਇਨਕਮ ਦਿਖਾਉਣੀ ਪੈਂਦੀ ਹੈ। ਕਾਫੀ ਚਿਰ ਤੋਂ ਇਹ ਇਨਕਮ ਇੰਨੀ ਰਹੀ ਆ। ਹਾਊਐਵਰ ਇਹਨਾਂ ਨੇ ਦੇਖਦੇ ਹੋਏ ਕਿ ਜੀ ਇਨਕਮਾਂ ਤਾਂ ਚੇਂਜ ਹੋ ਗਈਆਂ ਤੇ ਸਾਰਾ ਕੁਝ ਸਿਸਟਮ ਚੇਂਜ ਹੋ ਗਿਆ, ਮਹਿੰਗਾਈ ਹੋ ਗਈ, ਉਸ ਹਿਸਾਬ ਨਾਲ ਇਹਨਾਂ ਨੇ ਜੀ
ਚੱਕ ਦੇਣਾ ਪਹਿਲਾਂ 29,000 ਨੂੰ। ਸੋ ਪਹਿਲਾਂ 29,000 ਇਹ ਕਰ ਰਹੇ ਹੈਗੇ ਆ। ਫਿਰ later on in the year ਇਹਨਾਂ ਨੇ 34,500 ਕਰ ਦੇਣਾ। So they're going to change it to 34,500 later on in the year, and finally ਅਗਲੇ ਸਾਲ ਜੋ ਹੈਗਾ ਆ, ਅਗਲੇ ਸਾਲ ਦੀ ਸ਼ੁਰੂਆਤ ਦੇ ਵਿੱਚ ਇਹਨਾਂ ਨੇ ਕਰ ਦੇਣਾ 38,700। ਸੋ ਸੱਟ ਮਾਰਨੀ ਇਹਨਾਂ ਨੇ ਸਾਲ ਦੇ ਥਰੂ ਆਊਟ, ਪਰ ਮਾਰਨੀ ਹੌਲੀ ਹੌਲੀ ਸਟੇਜਾਂ ਦੇ ਵਿੱਚ। ਉਹ ਕਹਿੰਦੇ ਨੇ ਕਿ ਦੁੱਧ ਦੇਣਾ ਪਰ ਮੀਂਗਣਾ ਪਾ ਪਾ ਕੇ, ਉਹ ਚੀਜ਼ ਹੈ ਜੀ। ਜਾਂ ਚਪੇੜ ਮਾਰਨੀ ਇਹਨਾਂ ਨੇ, ਬਟ ਪਹਿਲਾਂ 1 2 3 ਫਿਰ ਮਤਲਬ ਜੇ 3 ਇਕੱਠੀਆਂ ਵੱਜ ਗਈਆਂ ਤਾਂ ਕਹਿੰਦੇ ਫਿਰ ਜ਼ਿਆਦਾ ਸੱਟ ਲੱਗਣੀ ਹੈ ਤੁਹਾਡੇ, ਐਵੇਂ ਗੱਲ ਨਾਲ ਲਾਲ ਹੋ ਜਾਣ ਤੁਹਾਡੇ। ਬਟ ਉਹ ਕਹਿੰਦੇ ਹੌਲੀ ਹੌਲੀ, ਲਾਈਕ ਲਿਟਲ ਸਲੋਲੀ, ਜਿੱਦਾਂ ਬੇਬੀ ਦੇ, ਜਿੱਦਾਂ ਵਿਚਾਰੇ ਦੇ ਕੇ ਪਿਆਰ ਨਾਲ, ਜਿੱਦਾਂ ਹੈਲੋ ਏਦਾਂ ਕਰਨੀ ਇਹਨਾਂ ਨੇ ਪਹਿਲਾਂ। ਸੋ ਪੰਜਵੀਂ ਕੀ ਚੇਂਜ ਹੈ ਜੀ, ਜੋ PSW ਵੀਜ਼ਾ ਹੈ, ਜਿਹਨੂੰ ਇਹ ਗ੍ਰੈਜੂਏਟ ਵੀਜ਼ਾ ਸਕਦੇ, ਉਹਦੀ ਇਹਨਾਂ ਨੇ ਰਿਵਿਊ ਸ਼ੁਰੂ ਕਰਨੀ ਆ। ਮਤਲਬ ਦੇਖਣਾ ਕਿ ਇਹਦਾ ਫਾਇਦਾ ਇਹਨੂੰ ਰੱਖੀਏ ਨਾ ਰੱਖੀਏ। ਇਹ ਵਿਚਾਰਾ ਵੀਜ਼ਾ ਕਦੇ ਆ ਜਾਂਦਾ ਆ, ਕਦੇ ਚਲ ਜਾਂਦਾ ਹੈ ਜੀ। ਪਿਛਲੀ ਵਾਰੀ ਵੀ ਇਹਨਾਂ ਨੇ ਚੇਤਾ, ਤੁਸੀਂ ਸਾਨੂੰ ਚੇਤਾ ਹੋ ਉਡਾਤਾ, ਫਿਰ ਇਹਨਾਂ ਨੇ ਪਿਛਲੀ ਵਾਰੀ ਲੈ ਆਏ। ਇਹ ਤਾਂ ਜਿੱਦਾਂ ਬਸ ਕਹਿੰਦੇ ਕਿ ਕੋਈ ਬੰਦਾ ਘਰੋਂ ਬਾਹਰ ਕੱਢਿਆ ਹੁੰਦਾ ਨਾ ਲੜ ਕੇ, ਤਾਂ ਕਦੇ ਬਾਹਰ ਕੱਢਤਾ, ਫਿਰ ਟੀਮ ਨੇ ਕਹਿੰਦਾ ਚੱਲ ਆ ਜਾ ਹੁਣ ਤੂੰ, ਕੋਈ ਗੱਲ ਨਹੀਂ ਹੁਣ ਇਸ ਹਫ਼ਤੇ ਤੋਂ ਆ ਜਾ ਘਰ, ਫਿਰ ਕੱਢ ਦਿੰਦੇ ਉਹਨੂੰ ਵਿਚਾਰੇ ਨੂੰ, ਫਿਰ ਬਾਹਰ ਲੈਂਦੇ ਆ। ਜੇ ਬੇਘਰ ਜਿਹਾ ਵੀਜ਼ਾ ਇਹ, ਬਟ ਦਿਸ ਅੰਡਰ ਰਿਵਿਊ। ਸੋ ਹੋ ਸਕਦਾ ਇਨ ਦਾ ਫਿਊਚਰ ਇਹ ਚੱਕ ਦੇਣ, ਕੋਈ ਇਹ ਵੱਡੀ ਗੱਲ ਨਹੀਂ। ਰਾਈਟ, ਸੋ ਅਗਲਾ ਕੁਐਸਚਨ ਇਹ ਹੁੰਦਾ ਕਿ ਇਹ ਚੇਂਜਸ ਕਦੋਂ ਹੋਣੀਆਂ, ਕਦ ਤੋਂ ਸ਼ੁਰੂ ਹੋਣੀਆਂ। ਓਕੇ, ਸੋ ਜਿਹੜਾ ਇਹ ਡਿਪੈਂਡੈਂਟ ਦਾ, ਕੇਅਰ ਵਰਕਰ ਦੇ ਡਿਪੈਂਡੈਂਟ ਦੇ ਵੀਜ਼ੇ ਆ, ਉਹ ਇਹਨਾਂ ਨੇ 11 ਮਾਰਚ ਤੋਂ ਉਠਾ ਦੇਣੇ ਆ। ਸੋ 11 ਮਾਰਚ ਤੋਂ ਬਾਅਦ ਕੇਅਰ ਵਰਕਰ ਦੇ ਕੋਈ ਡਿਪੈਂਡੈਂਟ ਵੀਜ਼ਾ ਐਪਲੀਕੇਸ਼ਨ ਨਹੀਂ ਲੱਗੂਗੀ। ਇਹਨਾਂ ਨੇ ਫਿਲਹਾਲ ਇੰਨੀ ਹੀ ਗਾਈਡੈਂਸ ਦਿੱਤੀ ਆ। ਇਹਨਾਂ ਨੇ ਉਹਨਾਂ ਬਾਰੇ ਕੁਛ ਨਹੀਂ ਕਿਹਾ ਕਿ ਜਿਹੜੇ ਆਲਰੇਡੀ ਆਏ ਹੋ ਆ ਕੇਅਰ ਤੇ ਜਾਂ ਨਹੀਂ ਆਇਆ। ਸੋ ਉਹਦੇ ਬਾਰੇ ਇਹਨਾਂ ਨੇ ਕੁਛ ਜ਼ਿਆਦਾ ਨਹੀਂ ਕਿਹਾ। ਉਹ ਐਜ਼ 11 ਮਾਰਚ ਆਊਗੀ ਲੱਗੇ, ਸਾਨੂੰ ਪਤਾ ਲੱਗ ਜਾਊਗਾ ਕਿ ਇਹਨਾਂ ਦੀ ਗਾਈਡੈਂਸ ਕੀ ਕਹਿੰਦੀ ਹੈ ਨਹੀਂ। ਸੋ ਪਹਿਲੀ ਡੇਟ ਤਾਂ ਹੈਗੀ ਤੁਹਾਡੀ 11 ਮਾਰਚ, ਜਿਹੜੇ ਕੇਅਰ ਵਰਕਰ ਵਾਲੇ ਹੈਗੇ ਆ ਉਹਨਾਂ ਦੇ ਡਿਪੈਂਡੈਂਟ ਬੰਦ ਹੋਣ। ਸਕਿਲਡ ਵਰਕਰ ਵਾਲੇ, ਵਰਕ ਪਰਮਿਟ ਵਾਲਿਆਂ ਦੀ ਸੈਲਰੀ ਇਹਨਾਂ ਨੇ ਚੱਕਣੀ ਹੈਗੀ ਹੈ 4 ਅਪ੍ਰੈਲ to 38,700। ਉਹ 4 ਅਪ੍ਰੈਲ ਤੋਂ ਇਹਨਾਂ ਨੇ ਚੱਕ ਦੇਣੀ ਆ। ਅੱਛਾ, ਇਹਨਾਂ ਨੇ ਇੱਕ ਗੱਲ ਜ਼ਰੂਰ ਕਹੀ ਹੈ ਕਿ ਜਿਹੜੇ ਆਲਰੇਡੀ ਇੱਥੇ ਵਰਕ ਪਰਮਿਟ ਤੇ ਆਏ ਹੋ ਆ, ਤਾਂ ਉਹਨਾਂ ਨੇ ਲੱਗੇ ਹੋ, ਉਹਨਾਂ ਤੇ ਉਹੀ ਸੈਲਰੀ ਲਾਗੂ ਹੋਊਗੀ ਜਿਹੜੇ ਤੇ ਉਹ ਆਏ ਆ ਇੱਥੇ। ਸੋ ਉਹ ਐਕਸਟੈਂਸ਼ਨ ਲੀਵ ਵਗੈਰਾ ਉਹਨਾਂ ਤੇ ਨਹੀਂ ਕੋਈ ਚੇਂਜਸ ਹੋ ਗਿਆ। ਜਿਹੜੇ UK ਵਾਲੇ ਸਪਾਂਸਰ ਕਰਦੇ ਆਪਣੇ ਸਪਾਊਸਾਂ ਨੂੰ, ਉਹ ਜੀ ਇਹਨਾਂ ਨੇ ਕਰਨਾ ਹੈਗਾ 11 ਅਪ੍ਰੈਲ ਨੂੰ ਸ਼ੁਰੂ। ਸੋ ਇਸ ਲਈ ਜਦੋਂ ਇਹਨਾਂ ਨੇ ਦਸੰਬਰ ਵਿੱਚ ਅਨਾਊਂਸ ਕੀਤਾ ਤਾਂ ਜੀ ਲੱਗੇ ਫਲੈਟਾਂ ਫੁੱਲ ਜਾਣ ਨੂੰ। ਮੈਂ ਦਸੰਬਰ 'ਚ ਗਿਆ ਹੀ ਸੀ, ਅਤੇ ਜੀ ਉੱਥੇ ਬਸ ਜੀ ਥੈਂ ਹੀ ਨਹੀਂ ਮਿਲਦਾ ਸੀ। ਸਾਰੇ ਹੋਟਲ ਬੁੱਕ, ਸਾਰੇ ਮੈਰਿਜ ਪੈਲੇਸ ਬੁੱਕ। ਅਗਲੇ ਐਕਚੁਅਲੀ ਇਨਫੈਕਟ ਜਿਹੜੇ ਲੋਕ ਜਾਂਦੇ ਹੁਣ ਇੰਡੀਆ ਵਿਆਹ ਕਰਾਉਣ UK ਤੋਂ, ਬਹੁਤ ਘੱਟ ਹੋ ਜਾਂਦੇ ਆ ਅੱਗੇ ਨਾਲ, ਕੰਪੈਰੀਸਨ ਨਾਲੋਂ। ਕੰਪੈਰੇਟਿਵਲੀ ਇਜ਼ ਅ ਲੋਟ ਆਫ ਲੈਸ ਪੀਪਲ, ਕਿਉਂਕਿ ਉਹਨਾਂ ਨਾਲ ਜੋ ਐਕਸਪੀਰੀਅੰਸਿਸ ਹੋਏ ਆ ਅੱਛੇ ਨਹੀਂ ਹੋਏ, ਖਾਸ ਤੌਰ 'ਤੇ ਜਦੋਂ ਲੜਕੀਆਂ ਇੱਥੇ ਆਉਂਦੇ ਆ। ਸੋ ਉਹਨਾਂ ਕਰਕੇ ਕਾਫੀ ਘੱਟ ਗਏ, ਪਰ ਫਿਰ ਵੀ ਲੋਕ ਜਾਂਦੇ ਆ ਐਂਡ ਦੇ ਗੋ ਦੇ, and people have been going and trying to get their applications in. But 11th of April is that time you have to get your application in if you want to hit under the current 18,600 rules. Otherwise, if you apply after that, it's a 29,000 salary that's going to apply. ਜੋ PSW ਦੀ ਰਿਵਿਊ ਹੈਗੀ ਆ, ਇਹਨਾਂ ਨੇ ਲੇਟ 2024 'ਚ ਇਹਨਾਂ ਨੇ ਸ਼ੁਰੂ ਕਰਨੀ ਆ ਉਸ ਚੀਜ਼ 'ਚ। ਮਤਲਬ ਹਲੇ PSW ਇਸ ਸਾਲ ਤਕਰੀਬਨ ਹੈਗਾ ਹੀ ਆ, ਕੋਈ ਵੱਡੀ ਗੱਲ ਨਹੀਂ ਉਹਦੇ ਦੇ ਵਿੱਚ, ਡਰ ਵਾਲੀ ਨਹੀਂ ਹੈ ਇਸ ਸਾਲ ਗੱਲ। ਜੇ ਕੋਈ ਚੇਂਜਸ ਹੋ ਗਿਆ ਤਾਂ ਜ਼ਿਆਦਾ 2025 ਵਿੱਚ ਹੋ ਗਿਆ। ਸੋ ਕੁਛ ਹੋਰ ਵੀ ਚੇਂਜਸ ਹੈਗੀਆਂ। ਲੋਕਾਂ ਦੇ ਸਵਾਲ ਹੈਗੇ ਆ ਕਿ ਜੀ ਜਿਹੜੇ ਲੋਕ ਆਲਰੇਡੀ UK ਸਪਾਊਸ ਵੀਜ਼ਾ ਦੇ ਥੱਲੇ ਆਏ ਹੋ ਆ 5 ਸਾਲ ਦੇ ਰੂਟ ਥੱਲੇ, ਪਾਰਟਨਰ ਥੱਲੇ ਰੂਟ 'ਚ, ਉਹਨਾਂ ਦੇ ਐਕਸਟੈਂਸ਼ਨ ਲਈ ਨਵੀਂ ਸੈਲਰੀ ਦਿਖਾਉਣੀ ਪੈਣੀ ਹੈ ਜਾਂ ਪੁਰਾਣੀ। ਇਹਨਾਂ ਨੇ ਕਹਿ ਦਿੱਤਾ ਜੀ ਕਿ ਜਿਹੜੇ ਤੁਸੀਂ ਆਏ ਹੋ ਆ ਆਲਰੇਡੀ ਵੀਜ਼ੇ ਲੱਗੇ ਹੋ ਆ UK ਸਪਾਊਸ ਵੀਜ਼ਾ ਜੋ ਹੈਗਾ ਆ, ਅਤੇ ਜੇ ਤੁਸੀਂ ਪੁਰਾਣੇ 18,600 ਵਾਲੀ ਰੂਟ 'ਤੇ ਆਏ ਹੋ ਤਾਂ ਤੁਸੀਂ ਐਕਸਟੈਂਸ਼ਨ ਲਈ ਅਪਲਾਈ ਕਰਨੀ, ਜਾਂ ਜਦੋਂ ਤੁਸੀਂ ਇੰਡੈਫੀਨਿਟਲੀ ਅਪਲਾਈ ਕਰਨੀ ਤਾਂ ਉਹੀ ਰੂਟ ਚੱਲੇਗੀ ਜੋ ਜਿਹਦੇ ਥੱਲੇ ਤੁਸੀਂ ਆਏ ਹੋ। ਸੋ ਦੈਟਸ ਗੁੱਡ ਨਿਊਜ਼। ਬਾਕੀ ਇਹਨਾਂ ਨੇ ਕਿਹਾ ਕਿ ਜੀ ਜਿਹੜੇ ਲੋਕ ਹੁਣ ਅੱਗੇ ਇਕੱਲੇ ਸੇਵਿੰਗਸ ਦਿਖਾਲ ਕੇ, ਪੈਸੇ ਦਿਖਾਲ ਕੇ ਬੈਂਕ 'ਚ ਦਿਖਾਲ ਦਿੰਦੇ ਸੀ, ਅੱਗੇ ਤੁਹਾਨੂੰ ਚੇਤਾ ਕਿ 62,500 ਪਾਉਂਡ ਤਕਰੀਬਨ ਦਿਖਾਲਣੇ ਪੈਂਦੇ ਸੀ। ਜੇ ਤੁਸੀਂ ਕੰਮ ਨਹੀਂ ਕਰ ਰਹੇ ਤਾਂ ਆਲਟਰਨੇਟਿਵਲੀ ਤੁਸੀਂ ਸੱਦ ਸਕਦੇ ਹੋ। ਉਹ ਇਹਨਾਂ ਨੇ ਸੇਵਿੰਗਸ ਚੱਕ ਦਿੱਤੀ to 88,500 pound. Basically, you got to sell your house if you want a spouse. So there you go. If you want a spouse, you have to sell the house, and in the end, you will be feeling like Mickey Mouse, the sad version. So ਇਹ changes ਇਹਨਾਂ ਨੇ ਕਿਉਂ ਕੀਤੀਆਂ?
ਇਹ ਚੇਂਜਸ ਇਹਨਾਂ ਨੇ ਤਾਂ ਕੀਤੀਆਂ ਜੀ ਕਿਉਂਕਿ ਇਹਨਾਂ ਨੂੰ ਲੱਗਦਾ ਕਿ ਜਿਹੜੇ ਲੋਕ ਇੱਥੇ ਆ ਰਹੇ ਆ ਵੀਜ਼ਿਆਂ ਤੇ ਹਰ ਸਾਲ, ਉਹ ਪਿਛਲੇ ਸਾਲ ਤਕਰੀਬਨ 7.5 ਲੱਖ ਬੰਦੇ ਇਹਨਾਂ ਨੇ ਵੀਜ਼ਿਆਂ ਤੇ ਸੱਦੇ ਹੈਗੇ ਆ, ਕਿ ਉਹ ਬਹੁਤ ਜ਼ਿਆਦਾ ਹੈ, ਉਹਨਾਂ ਨੂੰ ਘਟਣਾ ਚਾਹੀਦਾ। ਇਹਨਾਂ ਨੇ ਟਾਰਗੇਟ ਸੈੱਟ ਕੀਤਾ 2-3 ਲੱਖ ਪੀਪਲ ਸਾਲ ਦਾ ਜੋ ਹੈਗਾ, ਉਹਦੇ ਵਿੱਚ ਇਹਨਾਂ ਨੇ ਜੋ ਹੈਗੇ ਚੇਂਜਸ ਕੀਤੀਆਂ ਤਾਂ ਕੀਤੀਆਂ। ਇਹਨਾਂ ਨੇ ਬੰਦੇ ਘਟਾਉਣੇ ਜੋ ਇੱਥੇ ਆ ਰਹੇ ਆ, ਸਿੰਪਲ ਜਿਹੀ ਗੱਲ ਹੈ ਜੀ। ਇਹਨਾਂ ਨੂੰ ਨਹੀਂ ਚਾਹੀਦੇ ਡਿਪੈਂਡੈਂਟ, ਇਹਨਾਂ ਨੂੰ ਨਹੀਂ ਚਾਹੀਦੇ ਤੁਹਾਡੇ 18 ਜਾਂ 600 ਵਾਲੇ, ਇਹਨਾਂ ਨੂੰ ਨਹੀਂ ਚਾਹੀਦੇ ਤੁਹਾਡੇ ਬੱਚੇ, ਇਹਨਾਂ ਨੂੰ ਨਹੀਂ ਚਾਹੀਦੇ ਤੁਹਾਡੇ ਬਜ਼ੁਰਗ। ਹਾਂ, ਇਹ ਤਾਂ ਤੁਹਾਨੂੰ ਹੀ ਬਾੜਲਨ ਇੰਨਾ ਹੀ ਬਹੁਤ ਆ। ਸੋ ਇਹ ਬਹੁਤ ਇਹ ਗਏ ਅੱਕ, ਇਹ ਕਹਿੰਦੇ ਨਹੀਂ, ਬ੍ਰਿਟਿਸ਼ ਪਬਲਿਕ ਕਹਿੰਦੇ ਨੋ, ਵੀ ਨੋ ਵਾਂਟ ਦਾ ਮਾਈਗਰੈਂਟ, ਨੋ ਵਾਂਟ ਦਾ ਇਮੀਗ੍ਰੇਸ਼ਨ। ਸੋ ਹੁਣ ਜੀ ਇਹਨਾਂ ਦੀ ਜੋ ਹੈਗੀ ਇਲੈਕਸ਼ਨ ਵੀ ਆ ਰਹੀ ਹੈ, ਸੋ ਉਹਦੇ ਵਿੱਚ ਇਹਨਾਂ ਨੇ ਦਿਖਾਉਣਾ ਤਾਂ ਹੈਗਾ ਕਿ ਆਪਾਂ ਸਖਤੀ ਕਰ ਰਹੇ ਹਾਂ। ਸੋ ਇਹ ਚੇਂਜਸ ਤਾਂ ਹੀ ਹੈਗੇ ਆ। ਇੰਗਲੈਂਡ ਤਾਂ ਪਹਿਲਾਂ ਵੀ ਜ਼ਿਆਦਾ ਨਹੀਂ ਇਮੀਗਰੈਂਟ ਫਰੈਂਡਲੀ ਸੀਗਾ, ਤਾਂ ਹੁਣ ਤਾਂ ਬਿਲਕੁਲ ਹੀ ਨਹੀਂ ਇਮੀਗਰੈਂਟ ਫਰੈਂਡਲੀ। ਹਾਂਜੀ, ਇੱਕ ਹੋਰ ਖਬਰ ਆ, ਗੌਰਮੈਂਟ ਦੀ ਲੜਾਈ ਇਮੀਗ੍ਰੇਸ਼ਨ ਦੇ ਖਿਲਾਫ, 'ਚ ਗੌਰਮੈਂਟ ਨੇ ਸ਼ਿਕੰਜੇ ਕੱਸ ਦਿੱਤੇ ਇੱਥੇ ਯੂਕੇ ਦੇ, ਅਤੇ ਲੀਗਲਾਂ ਮਗਰ ਹੱਥ ਧੋ ਕੇ ਹੁਣ ਪਈਓ ਆ ਜੀ। ਜਿਹੜੇ ਲੋਕ ਕੱਚੇ ਰਹਿੰਦੇ ਆ, ਖਾਸ ਤੌਰ 'ਤੇ ਉਹ ਜੋ ਗੈਰ ਕਾਨੂੰਨੀ ਹਿਸਾਬ ਨਾਲ ਕੰਮ ਕਰਦੇ ਆ, ਐਂਡ ਆਲਸੋ ਜਿਹੜੇ ਬਿਨਾਂ ਕੋਈ ਇਜਾਜ਼ਤ ਤੋਂ ਇੱਥੇ ਰਹਿੰਦੇ ਆ, ਇਹਨਾਂ ਨੇ ਇੱਕ ਮੂਵ 'ਚ ਇਹਨਾਂ ਨੇ ਜੋ ਬਿਜ਼ਨਸਿਸ ਆ ਜਿਹੜੇ ਲੋਕਾਂ ਨੂੰ ਬਿਨਾਂ ਪੇਪਰਾਂ ਤੋਂ ਕੰਮ 'ਤੇ ਰੱਖਦੇ ਆ, ਉਹਨਾਂ ਦਾ ਜੋ ਫਾਈਨ ਹੁੰਦਾ ਸੀ ਜੀ 15,000, ਜੇ ਤੁਸੀਂ ਪਹਿਲੀ ਵਾਰੀ ਕੋਈ ਤੁਹਾਡੇ ਫੜਿਆ ਜਾਵੇ ਕੋਈ ਕੱਚਾ ਬੰਦਾ ਤਾਂ ਬਿਜ਼ਨਸ ਨੂੰ ਪੈਂਦਾ ਸੀ, ਤੇ ਜੇ ਦੁਬਾਰਾ ਫੜਿਆ ਜਾਵੇ ਤਾਂ ਫਿਰ 20,000 ਫਾਈਨ। ਇਹਨਾਂ ਨੇ ਜੀ ਇਹ ਟ੍ਰਿਪਲ ਕਰ ਦਿੱਤੇ। 15, ਜੇ ਤੁਹਾਡੇ ਕੰਮ 'ਤੇ ਕੋਈ ਕੱਚਾ ਬੰਦਾ ਫੜਿਆ ਜਾਂਦਾ ਤੁਹਾਡੀ ਬਿਜ਼ਨਸ 'ਤੇ ਬਿਨਾਂ ਸਹੀ ਪੇਪਰਾਂ ਤੋਂ, ਇਹ ਹੁਣ ਤੁਹਾਨੂੰ ਫਾਈਨ ਦਊਗੇ ਜੀ 45,000 ਪਾਊਂਡ। ਹਾਂ, ਕਿੰਨੇ? ਤੁਹਾਡਾ ਸਾਹ ਕਈਆਂ ਦਾ ਤਾਂ ਪਰਾਹਾ ਚੜ ਗਿਆ, ਪਾਣੀ ਪੂਣੀ ਪੀ ਲਓ, ਕੋਈ ਗੱਲ ਨਹੀਂ, ਹੁਣ ਮਾਲ ਵੀ ਤੁਸੀਂ ਕਮਾਇਆ ਇਹਨਾਂ ਨੂੰ ਕੰਮ 'ਤੇ ਰੱਖ ਕੇ। ਜੇ ਇਹਨਾਂ ਨੇ ਇੱਕ ਤੋਂ ਜ਼ਿਆਦਾ ਬੰਦਾ ਫੜਿਆ ਗਿਆ ਜਾਂ ਦੁਬਾਰਾ ਕੋਈ ਬੰਦਾ ਫੜਿਆ ਗਿਆ, ਇਹਨਾਂ ਨੇ ਜਦੋਂ ਫਿਰ ਛਾਪਾ ਮਾਰਿਆ, ਅੱਗੇ 20,000 ਦਾ ਫਾਈਨ ਸੀ, ਉਹ ਇਹਨਾਂ ਨੇ 60,000 ਪਾਉਂਡ ਕਰ ਦਿੱਤਾ ਹੈ। So 60,000 pound. If an illegal worker is caught on your business, the first breach that you do is 45,000 pound. They will fine you, the Home Office, as a penalty. If they come again and they catch someone again, then it's 60,000 pound per person they catch on your premises. So if they catch, say, I don't know, 5 people on your premises, that's 300 grand. That's a lot of money. ਬਹੁਤ ਪੈਸਾ ਹੈ ਜੀ। ਸੋ ਇਹ ਇਹਨਾਂ ਨੇ ਤਾਂ ਕੀਤਾ ਕਿ ਕੋਈ ਹੁਣ ਇਹਨਾਂ ਨੂੰ ਜੋਬਾਂ ਨਾ ਦੇਣ, ਅਤੇ ਜੀ ਇਹਨਾਂ ਦੇ ਫਿਰ ਜੋ ਪੁੱਲ ਫੈਕਟਰੀ ਇੱਥੇ ਆ ਕੇ ਕਿ ਲੋਕ ਇੱਥੇ ਆ ਕੇ ਕੰਮ ਕਰ ਲੈਂਦੇ ਕੱਚੇ, ਅਤੇ ਉਹ ਇਹਨਾਂ ਦਾ ਮਿਟ ਜਾਵੇ ਹੈਗਾ। ਸੋ ਇਹ ਤੁਹਾਨੂੰ ਨੋਟਿਸ ਦੇ ਦਿੱਤਾ ਜੀ ਕਿ ਜੀ ਇਹ ਕਾਨੂੰਨ ਹੋ ਗਿਆ, ਕੋਈ ਗੱਲ ਨਹੀਂ, ਹੁਣ ਤੁਸੀਂ ਥੋੜ੍ਹੀ ਸਾਹ ਲੈ ਲਓ ਲਾਈਕ ਆਈ ਸੈਡ ਇਹ ਬਿਜ਼ਨਸਿਸ ਦੇ ਵਿੱਚ, ਅਤੇ ਆਪਣਾ ਬਚਾਅ ਤੁਸੀਂ ਸੋਚੋ ਕਿ ਜੀ ਆਪਾਂ ਕਿੱਦਾਂ ਕਰਨਾ ਕਿੱਦਾਂ ਨਹੀਂ। ਜੇ ਫਾਈਨ ਤੁਹਾਡੇ ਲੱਗਦਾ ਵੀ ਆ, ਅਪੀਲ ਤਾਂ ਹੁੰਦੀ ਆ, ਤੁਸੀਂ ਅਪੀਲ ਕਰ ਸਕਦੇ। ਆਪਾਂ ਕਈਆਂ ਦੀਆਂ ਅਪੀਲਾਂ ਕੀਤੀਆਂ, ਅਪੀਲ ਦੇ ਵਿੱਚ ਚਾਂਸਿਸ ਆ ਕਿ ਤੁਹਾਨੂੰ ਸਜ਼ਾ ਜੋ ਫਾਈਨ ਹੈਗਾ ਘੱਟ ਹੋ ਜਾਵੇ, ਜਾਂ ਜੇ ਤੁਹਾਡੇ ਕੋਲ ਕੋਈ ਨਾ ਕੋਈ ਵੈਲਿਡ ਐਕਸਕਿਊਜ਼ ਹੈਗਾ ਕਈ ਵਾਰੀ ਮਾਫ ਹੋ ਜਾਂਦੀ ਹੈ। ਬਟ ਇਹ ਹੁਣ ਦੇਖਣਾ ਪੈਣਾ ਕਿ ਜੀ ਕਿ ਕਿਹੜੇ ਹਾਲਾਤਾਂ ਵਿੱਚ ਕੋਈ ਨਾ ਕੋਈ ਫੜਿਆ ਜਾਂਦਾ ਉਹਦੇ ਵਿੱਚ, ਅਤੇ ਓਬਵੀਅਸਲੀ ਅਪੀਲ ਕਰਨ ਦੇ ਵੀ ਪੈਸੇ ਲੱਗਦੇ ਆ। ਸੋ ਇਹ ਸਾਰੀਆਂ ਚੀਜ਼ਾਂ ਦੇ ਵਿੱਚ ਪੈਸੇ ਹੀ ਪੈਸੇ ਲੱਗਣੇ ਆ ਜੀ। ਇਹਨਾਂ ਨੇ ਜਦ ਦੇ ਫਾਈਨ ਸ਼ੁਰੂ ਹੋਏ ਆ 105 ਮਿਲੀਅਨ ਪਾਉਂਡ ਦੇ ਫਾਈਨ ਇਸ਼ੂ ਕੀਤੇ ਆ। ਸੋ ਦੇ ਇਸ਼ੂਡ ਫਾਈਨਸ for 105 million pounds so far against employers. So ਆਹ ਹਿਸਾਬ ਲਾ ਲਓ, ਹੁਣ ਇਹਨਾਂ ਨੇ 3 ਗੁਣਾ ਕਰਨੇ ਆ। ਇਹਨਾਂ ਨੇ ਜਿੰਨੇ ਪੈਸੇ ਲਾਉਂਦੇ ਆ ਨਾ ਮਾਈਗਰੈਂਟਾਂ 'ਤੇ ਫੜਨ 'ਤੇ, ਡਿਟੇਨ ਕਰਨ ਲਈ ਵਗੈਰਾ, ਇਹਨਾਂ ਨੇ ਸਾਰੀਆਂ ਇਹ ਫਾਈਨਾਂ ਤਾਂ ਫੀਸਾਂ ਵਿੱਚੋਂ ਖਿੱਚਣੇ ਮੁੜ ਕੇ। ਸੋ ਇਹਨਾਂ ਦੀ ਇਹੀ ਜੋ ਹੈਗੀ ਆ ਪਾਲਿਸੀ ਹੈਗੀ ਆ। They're going to try and recoup all this money that they're spending on immigration, on the borders, on enforcement, on these raids. They need to recuperate that money back, obviously. And so they're going to do it by way of fines and by way of immigration fees. Hence why everything is going up. So ਜੇ ਤੁਸੀਂ ਹਜੇ ਜੀਂਦੇ ਆ ਐਂਡ ਸਾਹ ਲੈਂਦੇ ਆ, ਇੱਕ ਲੰਬਾ ਫਿਰ ਲੈ ਲਓ ਸਾਹ, ਹੁਣ ਫਿਰ ਸਾਹ ਪਰਾਹਾਂ ਨੂੰ ਹੋਣਾ।
ਜਿਹੜੇ ਆ ਲੈਂਡਲੋਡਾਂ ਨੂੰ ਫਾਈਨ ਇਹਨਾਂ ਨੇ ਪਾਉਣੇ ਜਿਨ੍ਹਾਂ ਨੇ ਕੱਚੇ ਰੱਖਿਓ ਆਪਣੇ ਘਰਾਂ 'ਚ ਕਿਰਾਏ 'ਤੇ ਜਾਂ ਉੱਦਾਂ ਹੀ ਰੱਖਿਓ। ਹੁਣ ਇਹਨਾਂ ਨੇ ਲੈਜਿਸਲੇਸ਼ਨ ਪਾਸ ਕਰ ਦਿੱਤੀ ਕਿ ਜੀ ਇਹਨਾਂ ਨੇ ਜੇ ਤੁਹਾਡੇ ਇੱਕ ਬੰਦਾ ਫੜਿਆ ਗਿਆ ਤੁਹਾਡੇ ਘਰ 'ਚ ਕੱਚਾ ਰਹਿੰਦਾ 10,000 ਪਾਉਂਡ ਦਾ ਫਾਈਨ ਇਹਨਾਂ ਨੇ ਕਰਨਾ ਹੈ। 10,000 pound for the first person. So ਜੇ ਲੌਜਰ ਆ ਉਹ ਜੇ ਆਕਿਊਪਾਇਰ ਆ 20,000 pound ਇਹਨਾਂ ਨੇ ਕਰਨਾ ਇੱਕ ਬੰਦੇ ਦਾ। So that is a killer. So ਇਹ ਜੇ ਤੁਹਾਡੇ ਕੋਲ ਕੱਚੇ ਤੁਸੀਂ ਪਾਇਓ ਘਰਾਂ 'ਚ ਤੇ ਤੁਹਾਨੂੰ ਰੈਂਟ 'ਤੇ ਜੋ ਵੀ ਆ ਸੋ ਹੁਣ ਇਹਨਾਂ ਨੇ ਹੈਗਾ ਕ੍ਰੈਕ ਡਾਊਨ ਕਰਨਾ ਹੈ। ਇਹ ਸਕੀਮ ਕਾਫੀ ਚਿਰ ਦੀ ਚੱਲਦੀ ਪਰ ਇਹਨਾਂ ਨੇ ਸਸਪੈਂਡ ਕੀਤੀ ਸੀ ਕੋਵਿਡ ਦੇ ਵਿੱਚ। ਸੋ 2018 ਵਿੱਚ ਲਾਂਚ ਕੀਤੀ ਸੀ, ਫਿਰ ਕੋਵਿਡ ਆ ਗਿਆ, ਫਿਰ 2-3 ਸਾਲ ਇਹਨਾਂ ਨੇ ਗੌਰ ਨਹੀਂ ਕੀਤਾ। ਹੁਣ ਇਹਨਾਂ ਨੇ ਫਿਰ ਸ਼ੁਰੂ ਕੀਤੀ ਹੈ ਜੀ। 400 ਫਾਈਨ ਦੇ ਚੁੱਕੇ ਇਹ 3,30,000 ਪਾਉਂਡ ਇਕੱਠਾ ਕਰ ਲਿਆ ਇਹਨਾਂ ਨੇ ਇਸ ਚੀਜ਼ਾਂ 'ਚ। ਪਰ ਜੋ ਫਾਈਨ ਸ਼ੁਰੂ ਕੀਤੇ ਨਾ ਪਿਛਲੇ ਸਾਲ ਤੋਂ ਇਹਨਾਂ ਨੇ ਕਰਨੇ ਫਿਰ ਦੁਬਾਰਾ 2023 'ਚ ਆਲਰੇਡੀ 1471 ਫਾਈਨ ਪਿਛਲੇ ਸਾਲ ਇਹਨਾਂ ਨੇ ਦੇ ਦਿੱਤੇ। ਸੋ ਤੁਸੀਂ ਦੇਖੋ ਨਾਲੇ ਛਾਪੇ ਵਧਾਤੇ। ਸੋ ਓਬਵੀਅਸਲੀ ਇਹਨਾਂ ਦਾ ਸਾਰਾ ਜੋ ਮਕਸਦ ਹੈਗਾ ਆ ਕਿ ਜੀ ਮਕਸਦ ਇਹਨਾਂ ਦਾ ਇਹ ਆ ਕਿ ਇਹਨਾਂ ਨੇ ਜੋ ਹੈਗੇ ਆ ਇਲੀਗਲ ਇਮੀਗ੍ਰੇਸ਼ਨ ਠਾਉਣਾ ਹੈ। ਜੋ ਲੋਕ ਇੱਥੇ ਕੱਚੇ ਰਹਿ ਰਹੇ ਉਹਨਾਂ 'ਤੇ ਸ਼ਿਕੰਜਾ ਕੱਸਣਾ ਆ। ਲੈਂਡਲੋਡਾਂ ਨੂੰ ਤਾਂ ਬ੍ਰਿਟਿਸ਼ ਬਿਜ਼ਨਸਾਂ ਨੂੰ ਇਹਨਾਂ ਨੇ ਫਾਈਨ ਕਰਨਾ ਆ ਜਿਹੜੇ ਲੋਕ ਫਾਇਦਾ ਲੈ ਰਹੇ ਆ ਕੱਚਿਆਂ ਤੋਂ। ਸੋ ਇਹਨਾਂ ਨੇ ਇਹ ਕਿਹਾ ਜੀ ਜਿਹੜੇ ਲੋਕ ਇੰਪਲੋਏ ਕਰਦੇ ਆ ਅਤੇ ਜਿਹੜੇ ਲੋਕ ਆਪਣੇ ਘਰਾਂ 'ਚ ਕਰਦੇ ਆ ਉਹ ਇਹਨਾਂ ਤੋਂ ਪੈਸੇ ਕਮਾ ਰਹੇ ਆ ਅਤੇ ਐਕਚੁਅਲੀ ਕਮਾਉਣੇ ਚਾਹੀਦੇ ਨਹੀਂ। ਉਹ ਇਹਨਾਂ ਨੂੰ ਬੜਾਵਾ ਦਿੰਦੇ ਕਿ ਤੁਸੀਂ ਇਸ ਮੁਲਕ 'ਚ ਰਹੋ। ਸੋ ਉਹ ਇਹਨਾਂ ਨੇ ਹੁਣ ਪੈਸੇ ਰਿਕੂਪਰੇਟ ਕਰਨੇ ਆ ਤਾਂ ਪੈਸੇ ਇਹਨਾਂ ਨੇ ਮੁੜ ਕੇ ਲੈਣੇ ਆ। ਇਹਨਾਂ ਨੇ ਕਹਿੰਦੇ ਕਿ ਆਪਾਂ 70% ਇਹਨਾਂ ਨੇ ਛਾਪੇ ਵਧਾਤੇ। ਸੋ 70% ਇਹਨਾਂ ਨੇ ਛਾਪੇ ਵਧਾਏ ਆ ਪਿਛਲੇ ਸਾਲ ਕੰਮਾਂ 'ਤੇ ਅਤੇ ਘਰਾਂ 'ਤੇ। ਤਾਂ ਹੀ ਇਸ ਲਈ ਇਹਨਾਂ ਨੇ 1,500 ਲਗਭਗ ਫਾਈਨ 1,471 ਫਾਈਨ ਦਿੱਤੇ ਇਹਨਾਂ ਨੇ ਪਿਛਲੇ ਸਾਲ। ਬਾਕੀ ਇਹ ਕਹਿੰਦੇ ਜੀ ਤੁਸੀਂ ਜੇ ਚੈੱਕ ਕਰਨੇ ਆ ਆਪਣੇ ਚੈੱਕ ਕਰਕੇ ਰੱਖੋ EMPLOYEE ਅਤੇ ਲੌਜਰ ਤਾਂ ਕਿ ਤੁਹਾਨੂੰ ਬਾਅਦ 'ਚ ਪ੍ਰੋਬਲਮ ਨਾ ਪਵੇ। ਸੋ ਜੋ ਇਹਨਾਂ ਨੇ ਕਿਹਾ ਹੈ ਕਿ ਲਿਖੋ it's the whole thing is to discourage illegal immigration, and the whole thing is to make it tougher, to bring the amount of people who just stay on here down. They need to bring the figures down before the election, and that's why all of this has been done. ਇਹ ਸਾਰਾ ਕੀਤਾ ਗਿਆ ਹੈ ਤਾਂ ਕਿ ਇਹ ਸਖਤੀ ਕੀਤੀ ਜਾਵੇ ਤਾਂ ਕਿ ਇਲੈਕਸ਼ਨ ਇਹ ਜਿੱਤ ਸਕਣ ਤਾਂ ਕਿ ਇਹ ਜੋ ਫਿਗਰਸ ਆ ਇਹਨਾਂ ਦੇ ਹੱਕ 'ਚ ਬੋਲਣ ਜੋ ਹੈਗਾ ਆ। ਤਾਂ ਹੀ ਇਹਨਾਂ ਨੂੰ ਬਹੁਤ ਜ਼ਰੂਰੀ ਹੈ ਜੀ ਕਿ ਇਹਨਾਂ ਨੇ ਇਹ ਕੰਮ ਕੀਤਾ ਜਾਵੇ ਇਹ ਫਾਈਨਸ ਪਾਉਣ। ਇਟਸ ਅ ਸ਼ੌਕ ਇਜ਼ ਗੋਇੰ ਟੂ ਕਮ ਐਜ਼ ਅ ਸ਼ੌਕ ਟੂ ਅ ਲੋਟ ਆਫ ਪੀਪਲ। ਜਿਹਨੂੰ ਫਾਈਨ ਲੱਗੇ ਹੋ ਉਹਨਾਂ ਨੂੰ ਪੁੱਛੋ ਕਿ ਕੀ ਹਾਲ ਹੁੰਦਾ ਆ। ਐਂਡ ਓਬਵੀਅਸਲੀ ਗੌਰਮੈਂਟ ਦਾ ਫਾਈਨ ਆ, ਤੁਸੀਂ ਬਚ ਵੀ ਨਹੀਂ ਸਕਦੇ। ਐਂਡ ਸੋ ਇਹ ਟਾਰਗੇਟ ਉਹਨਾਂ ਨੂੰ ਕਰਦੇ ਆ ਕਿ ਜੀ ਜਿਹੜੇ ਲੋਕਾਂ ਨੇ ਇੱਥੇ ਪੱਕੇ ਰਹਿ ਰਹੇ ਆ ਕਿ ਜਿਹੜੇ ਪੱਕੇ ਲੋਕਾਂ ਨੇ ਲੈਂਡਲੋਡ ਆ ਜਾਂ ਬਿਜ਼ਨਸ ਆ ਉਹ ਕਿੱਥੇ ਭੱਜੂਗੇ ਹੈ ਨਾ। ਕੱਚੇ ਨੂੰ ਫਾਈਨ ਦਿਓ, ਕੱਚਾ ਤਾਂ ਫਿਰ ਵੀ ਭੱਜੂ। ਸੋ ਦਿਸ ਇਜ਼ ਦਾ ਹੋਲ ਨੀਤੀ ਬਿਹਾਈਂਡ ਇਟ। ਐਂਡ ਲਾਈਕ ਆਈ ਸੈਡ ਇਟ ਬੀ ਇੰਟਰਸਟਿੰਗ ਟੂ ਸੀ ਵਾਟ ਫਿਗਰਸ ਦੇ ਹੈਵ ਐਟ ਦੀ ਐਂਡ ਆਫ ਦਿਸ ਈਅਰ ਐਂਡ ਕਿ ਇਹਨਾਂ ਨੇ ਕਿੰਨੇ ਫਾਈਨ ਕੀਤੇ ਕਿੰਨੇ ਨਹੀਂ ਐਟ ਦੀ ਐਂਡ ਆਫ ਦਿਸ ਈਅਰ ਉਹ ਪਤਾ ਲੱਗਣਾ ਜੀ। ਫਿਰ ਪਤਾ ਲੱਗੂ ਕਿ ਇਹਨਾਂ ਦੀ ਸਕੀਮ ਕਾਮਯਾਬ ਹੋਈ ਆ ਜਾਂ ਨਹੀਂ। ਹਾਂਜੀ, ਸੋ ਸਟੂਡੈਂਟ ਵੀਜ਼ਿਆਂ ਬਾਰੇ ਗੱਲ ਕਰੀਏ ਜੀ। ਹੁਣ ਸਟੂਡੈਂਟ ਵੀਜ਼ੇ ਦੇ ਜੋ ਲੇਟੈਸਟ ਫਿਗਰ ਆ ਉਹ ਆ ਚੁੱਕੇ ਆ ਤਾਂ ਪਿਛਲੇ ਸਤੰਬਰ ਤੱਕ 1,15,000 ਸਟੂਡੈਂਟ ਇਹਨਾਂ ਨੇ ਅਪਲਾਈ ਕੀਤਾ ਇੱਥੇ ਆਉਣ ਲਈ। So 115,000 a year. That was the last year's figures, and that's gone slightly up. But latest figures also show, latest figure ਇਹ ਵੀ ਦੱਸਦੇ ਆ ਕਿ 2 ਮੁਲਕਾਂ ਦੇ ਹੁਣ ਐਪਲੀਕੇਸ਼ਨਾਂ ਡਾਊਨ ਹੋ ਗਈਆਂ ਸਟੂਡੈਂਟਾਂ ਦੀਆਂ UK ਨੂੰ। ਬੁੱਝੋ ਕਿਹੜੇ ਮੁਲਕ? ਕਮ ਔਨ ਗੈਸ। ਕੌਣ ਤੁਹਾਨੂੰ ਪ੍ਰਾਈਜ਼ ਦਊ? ਜੀ ਦਊ ਇਫ ਯੂ ਗੈਟ ਦੈਮ ਰਾਈਟ। ਪਹਿਲਾ ਦੇਸ਼ 2 ਦੇਸ਼ ਕੌਣ? ਦੋਵਾਂ 'ਚੋਂ ਇੱਕ ਦਾ ਨਾਂ ਤਾਂ ਤੁਹਾਨੂੰ ਪਤਾ ਹੀ ਹੋਊਗਾ। ਗੈਸ ਦੇ ਦਿੰਦੇ ਆ ਰਾਈਟ। ਜਦ ਇਹਨਾਂ ਦੇ ਨਵੇਂ ਕਾਨੂੰਨ ਬਣੇ ਆ ਇਹਨਾਂ ਨੇ ਕੱਢੇ ਆ ਕਿ ਡਿਪੈਂਡੈਂਟ ਨਹੀਂ ਆ ਸਕਦੇ। 2 ਮੁਲਕਾਂ ਦੀ ਐਪਲੀਕੇਸ਼ਨਾਂ ਡਾਊਨ ਹੋ ਗਈਆਂ। ਗੈਸ ਕਰ ਲਓ ਕਰੇ। ਇੱਕ ਤਾਂ ਇੰਡੀਆ ਸਾਡਾ ਨੰਬਰ 1 'ਤੇ ਇਹ ਡਾਊਨ ਹੋ ਗਏ ਅਤੇ ਕਿਉਂਕਿ ਕੌਂਟਰੈਕਟ ਮੈਰਿਜ ਜੀ ਵਿਚਾਰੇ ਹੁਣ ਹੁੰਦੇ ਨਹੀਂ।
ਸੋ ਹੁਣ ਚੂੜੇ ਵਾਲੀਆਂ ਆਉਣਗੀਆਂ ਨਹੀਂ ਵਿਚਾਰੀਆਂ, ਹੈ ਨਾ। ਹੁਣ ਸ਼ਗਨਾਂ ਦੇ ਦਿਨ ਇੰਡੀਆ 'ਚ ਹੀ ਰਹਿ ਗਏ। ਹੁਣ ਜੀ ਉਹ ਮੈਰਿਜਾਂ ਵੀ ਐਤਕੀ ਕੋਈ ਖਬਰ ਗਰਾਊਂਡ ਦੀ ਖਬਰ ਆ, ਰਿਪੋਰਟਿੰਗ ਕਿ ਸਾਨੂੰ ਅਕਸਰ ਏਜੰਟਾਂ ਨਾਲ ਵੀ ਗੱਲ ਹੁੰਦੀ ਰਹਿੰਦੀ ਆ, ਲੋਕਾਂ ਨਾਲ ਇੰਡੀਆ ਵਿੱਚ ਮੰਤਰੀਆਂ ਨਾਲ ਵੀ, ਡੀਸੀਆਂ ਨਾਲ ਵਗੈਰਾ ਗੱਲ ਹੁੰਦੀ ਰਹਿੰਦੀ। ਕਹਿੰਦੇ ਹਰਜਾਪ ਰਿਸ਼ਤੇ ਆਇਲਟਸ ਵਾਲੇ ਕਲਾਸ ਵਿੱਚ ਹੀ ਟੁੱਟ ਗਏ, ਉੱਥੇ ਹੀ ਜੁੜਦੇ ਸੀ, ਉੱਥੇ ਹੀ ਟੁੱਟ ਗਏ ਕਿ ਜਦੋਂ ਪਤਾ ਲੱਗਾ ਕਿ ਇੰਗਲੈਂਡ ਹੁਣ ਡਿਪੈਂਡੈਂਟ ਨਹੀਂ ਜਾਊਗਾ। ਆਹ ਜੀ ਹਾਲ ਤੁਸੀਂ ਬਣਾਤਾ ਵਿਆਹ ਦਾ, ਜੋ ਵਿਆਹ ਨੂੰ ਆਪਾਂ ਪਵਿੱਤਰ ਇੱਕ ਬੰਧਨ ਸਮਝਦੇ ਹਾਂ, ਹੈ ਨਾ, ਇੱਕ ਸ਼ੁੱਧ ਬੰਧਨ ਸਮਝਦੇ ਹਾਂ, ਤੁਸੀਂ ਇਹਨੂੰ ਬਣਾਤਾ ਸੌਦੇਬਾਜ਼ੀ ਹੋ ਰਹੀ ਆ ਆਮ ਤੌਰ 'ਤੇ ਪੰਜਾਬ ਦੇ ਵਿੱਚ। ਅਤੇ ਵਿਆਹ ਡਾਊਨ ਹੋ ਗਏ ਜੀ ਆਈਲੈਟ ਵਾਲਿਆਂ ਦੇ, ਅਤੇ ਡਿਪੈਂਡੈਂਟ ਜੀ ਤੁਹਾਡੇ ਰਹਿ ਗਏ ਵਿਚਾਰੇ ਲਟਕਦੇ ਤੋਰੀਆਂ ਅੰਗਰ, ਲਾਈਕ ਤੋਰੀ ਦੇ ਲਟਕਿੰਗ ਲਾਈਕ ਤੋਰੀ। ਦੂਜਾ ਮੁਲਕ ਕਿਹੜਾ ਸੀ ਜੀ ਜਿਹਦੇ ਵਿੱਚ ਡਿਪੈਂਡੈਂਟ ਡਾਊਨ ਹੋ ਗਏ, ਜਿਹਦੇ ਵਿੱਚ ਐਪਲੀਕੇਸ਼ਨਾਂ ਡਾਊਨ ਹੋ ਗਈਆਂ ਸਟੂਡੈਂਟ ਦੀਆਂ? ਉਹ ਹੈਗਾ ਨਾਈਜੀਰੀਆ। ਦੋਨੋਂ ਜੀ ਕਿੰਨੇ ਨੌਨ ਕਰਪਟ ਦੇਸ਼ ਆਪਾਂ ਕਹਿ ਸਕਦੇ ਹਾਂ, ਬਹੁਤ ਜੀ ਬਹੁਤ। ਤੇ ਕਦੇ ਬਿਨਾਂ ਹੇਰਾ ਫੇਰੀ ਤੋਂ ਦੇਖੋ ਕਿੰਨੇ ਪ੍ਰਸਿੱਧ ਮੁਲਕ ਇਹਨਾਂ ਦੇ ਐਪਲੀਕੇਸ਼ਨਾਂ ਡਾਊਨ ਹੋ ਗਏ। So these two countries' applications have gone down. What a surprise. There you go. That's all I can say. And it's a good thing because the fake marriages now will be cutting out. And you're a genuine students, yeah, then they'll try and come here. And obviously, so the system has now been made quite tight. And it's obviously working for them because the British government see that the stuff where a lot of the fake cases were coming on were all fake dependents and all of that were coming on. Those as applications have fallen. And ਚਲੋ ਜੀ ਤੁਹਾਡੇ ਕੁਆਰੇ ਹੀ ਰਹਿ ਗਏ ਮੁੰਡੇ, ਲੈ ਮਹਿੰਗੇ ਪੈ ਗਏ ਛੁਆਰੇ ਤੁਹਾਨੂੰ, ਰਹਿ ਗਏ ਮੁੰਡੇ ਕੁਆਰੇ, ਹਾਏ ਮੱਤਾਂ ਦੇ ਮਾਰੇ, ਕੀ ਕਰੀਏ। ਦੇਖੋ ਜੀ, ਚਲੋ ਕੋਈ ਗੱਲ ਨਹੀਂ, ਹੁਣ ਹੋਰ ਕੋਈ ਲੱਭ ਲੂਗੇ, ਜੂਲੀ ਲੱਭੋ ਹੁਣ, ਜਸਪ੍ਰੀਤ ਨੂੰ ਛੱਡੋ। We find the Julie, innit? You don't want the Jasprit. No, find the Prito. We need the pooling. ਆਪਾਂ pooling ਲੱਭਦੇ ਹੁਣ, ਏਦਾਂ ਕਰਿਓ ਹੁਣ, ਹੈ ਨਾ। ਹੁਣ ਮਾਸੀਆਂ ਵਿਚਾਰੀਆਂ, ਤਾਈਆਂ, ਚਾਚੀਆਂ ਤੰਗ ਹੋ ਗਈਆਂ ਕਿ ਉਹ ਨਹੀਂ ਮਾਸੀ ਹੁਣ ਆਈਲੈਟ ਵਾਲੀ ਨਹੀਂ ਚਾਹੀਦੀ, ਹੁਣ ਤਾਂ ਕੋਈ ਗੋਰੀ ਭੇਜ ਤੇਰੇ ਨਾਲ ਕੋਈ ਕੰਮ ਕਰਦੀ ਹੋਣੀ ਆ, ਕੋਈ ਹੈਗੀ ਕੋਈ ਬੱਤੇ ਜਿਹੀ 55-60 ਸਾਲ ਦੀ, ਹੁਣ ਜੀ ਹੁਣ ਰਿਸ਼ਤੇ ਆਉਗੇ। ਹਾਂ ਵਿਚਾਰੀਆਂ ਮਾਸੀਆਂ ਨੂੰ ਕੰਮ ਪੈ ਗਿਆ ਬਾਲਾ, ਕੀ ਕਰੀਏ, ਤਕਲੀਫ। ਹੁਣ ਫਿਰ ਕੁਛ ਨਾ ਕੁਛ ਤਾਂ ਵੀ ਦੇਣਾ ਪੈਂਦਾ ਬੱਚਿਆਂ ਨੂੰ ਪਿਆਰ। ਸੋ ਚਲੋ ਜੀ, ਬਸ ਵਗੈਰਾ ਆਹ ਖਬਰ ਤੁਹਾਨੂੰ ਸੁਣਾਤੀ ਸਟੂਡੈਂਟ ਵੀਜ਼ਾ ਦੀ। ਇਹ ਗੌਰਮੈਂਟ ਕਿੱਦਾਂ ਕਾਮਯਾਬੀ ਪ੍ਰਾਪਤ ਕਰ ਰਹੀ ਆ ਅਗੇਂਸਟ all of the ਜੋ ਕੁੰਡੀਆਂ ਹੈਗੀਆਂ ਬੰਦ ਕਰ ਰਹੀ ਆ। and ਇੱਕ ਕਿਸਮ ਦਾ ਤਾਂ ਚੰਗਾ ਹੋਇਆ, ਘੱਟੋ ਘੱਟ ਬੇਅਦਬੀ ਤਾਂ ਨਾ ਤੁਸੀਂ ਕਰੋਗੇ ਗੁਰੂ ਮਹਾਰਾਜ ਦੀ। ਆਪਣੇ ਫਰੋਡਾਂ ਵਿੱਚ ਉਹਨਾਂ ਨੂੰ ਵੀ ਸ਼ਾਮਲ ਤੁਸੀਂ ਕੀਤਾ ਪਿਆ ਸੀ, ਉਹਨਾਂ ਦਾ ਸਰਟੀਫਿਕੇਟ ਲੈ ਕੇ, ਤੇ ਬਿਲਕੁਲ ਹੱਦਾਂ ਹੀ ਪਾਰ ਕਰਤੀਆਂ ਤੁਸੀਂ ਤਾਂ। ਚਲੋ ਕੀ ਕਹਿ ਸਕਦੇ ਹੁਣ, ਥੋੜ੍ਹੇ ਆਪ ਹੀ ਸਾਨੂੰ ਵਿਚਾਰ ਕਰਨਾ ਚਾਹੀਦਾ ਇਸ ਚੀਜ਼ਾਂ 'ਤੇ। GLS Solicitors is led by award-winning solicitor Harjap Singh Bhangal. GLS Solicitors, when the experts need an expert. GLS Solicitors is led by award-winning solicitor Harjap Singh Bhangal. GLS Solicitors, when the experts need an expert. ਸੋ ਜਿੱਦਾਂ ਤੁਹਾਨੂੰ ਮੈਂ 2 ਹਫ਼ਤੇ ਪਹਿਲਾਂ ਦੱਸਿਆ ਸੀਗਾ ਕਿ ਬੜੀ ਆਨਰ ਵਾਲੀ ਗੱਲ ਆ ਮੇਰੇ ਲਈ ਕਿ ਜੀ ਮੈਨੂੰ ਆਕਸਫੋਰਡ ਯੂਨੀਵਰਸਿਟੀ ਵਾਲਿਆਂ ਨੇ ਸੱਦਿਆ ਸੀਗਾ, ਆਕਸਫੋਰਡ ਯੂਨੀਵਰਸਿਟੀ, ਕਿ ਹਰਜਾਪ ਤੂੰ ਡਿਬੇਟ ਕਰ ਇੱਥੇ ਆ ਕੇ ਇਮੀਗ੍ਰੇਸ਼ਨ ਦੇ ਟੌਪਿਕ 'ਤੇ, ਕਿ ਸਾਨੂੰ ਲੱਗਦਾ ਕਿ ਤੂੰ ਇਸ ਵੇਲੇ ਨੰਬਰ 1 ਆ ਜੋ ਹੈਗਾ ਇਸ ਚੀਜ਼ ਦੇ ਵਿੱਚ, ਮੀਡੀਆ ਦੇ ਵਿੱਚ ਡਿਬੇਟ ਕਰਨ ਵਾਲਾ ਇਮੀਗ੍ਰੇਸ਼ਨ 'ਤੇ। ਅਤੇ ਤੇਰੇ ਓਪੋਜੀਸ਼ਨ ਦੇ ਖਿਲਾਫ ਆਪਾਂ ਕਰਾਂਗੇ ਜੋ ਰਿਫੋਰਮ ਪਾਰਟੀ ਦਾ ਲੀਡਰ ਹੈਗਾ ਰਿਚਰਡ ਟਾਈਸ, ਉਹਨੂੰ ਤਾਂ ਆਪਾਂ ਇਮੀਗ੍ਰੇਸ਼ਨ ਦੇ ਟੌਪਿਕ 'ਤੇ ਡਿਬੇਟ ਕਰਨਾ। ਮੈਂ ਤਾਂ ਜਦੋਂ ਪਹਿਲੀ ਵਾਰੀ ਈਮੇਲ ਆਈ ਸੀ ਤਾਂ ਮੈਂ ਤਾਂ ਕਿਹਾ ਯਾਰ ਆ ਮਜ਼ਾਕ ਜਿਹਾ ਕਿ ਆਕਸਫੋਰਡ ਤੋਂ ਕਿ ਕੋਈ ਜਿੱਦਾਂ ਫੇਕ ਈਮੇਲ ਜਿਹਾ ਭੇਜਦਾ। ਫਿਰ ਮੈਂ 2-3 ਵਾਰੀ ਉਹਨਾਂ ਨੂੰ ਈਮੇਲ ਭੇਜੀ ਤਾਂ ਕੀਤਾ ਛਾਣਬੀਨ ਤਾਂ ਸੱਚੀ ਉਹੀ ਨਿਕਲੇ। ਅਤੇ ਉਹ ਕਹਿੰਦੇ ਨੋ ਪਲੀਜ਼ ਕਮ ਡਾਊਨ ਵੈਨ ਐਵਰ ਗਿਵ ਅਸ ਅ ਡੇਟ ਐਂਡ ਦੇ ਸੈਟ ਇਟ ਅਪ। ਐਂਡ ਆਪਾਂ ਗਏ ਐਂਡ ਬੜੇ ਉੱਥੇ ਥੋੜ੍ਹੀ ਬੜੇ ਸੂਟ ਟਾਈ ਜਿਹੀ ਪਾ ਕੇ ਜਾਣਾ, ਤੁਹਾਨੂੰ ਜਾਣਾ ਪੈਂਦਾ ਬੋ ਟਾਈ, ਜੇਮਸ ਬੌਂਡ ਬਣ ਕੇ, ਅਤੇ ਉੱਥੇ ਜਾਣਾ ਪੈਂਦਾ।
ਅਤੇ ਪਹਿਲਾਂ ਤਾਂ ਮੈਨੂੰ ਸ਼ਹਿਰ ਹੀ ਹੋਰ ਤਰ੍ਹਾਂ ਦਾ ਲੱਗਾ। ਉੱਥੇ ਤਾਂ ਗੱਡੀ ਘੱਟੇ ਹੀ ਚੱਲਦੀ, ਸਾਈਕਲ ਚੱਲਦਾ ਜਿੱਦਾਂ ਪਿੰਡਾਂ 'ਚ ਚੱਲਦੇ ਆ ਨਾ ਸਾਈਕਲ ਹੀਰੋ ਵਾਲੇ। ਸੋ ਉਹ ਚੀਜ਼ ਹੈ। ਨਾਲੇ ਉੱਥੇ ਬੁੱਕ ਸ਼ੋਪਸ ਇੰਨੀਆਂ ਦੇਖੀਆਂ, ਮੇਰੇ ਖਿਆਲ ਇੰਨੇ ਮੈਂ ਪੂਰੇ ਲੰਡਨ 'ਚ ਨਹੀਂ ਦੇਖੀਆਂ ਜਿੰਨੇ ਉੱਥੇ ਕਿਤਾਬਾਂ ਦੀ ਦੁਕਾਨਾਂ ਆ। ਮਤਲਬ ਪੜ੍ਹਾਕੂ ਬੰਦਿਆਂ ਦਾ ਉਹ ਸ਼ਹਿਰ ਆ, ਐਜੂਕੇਟਿਡ ਬੰਦਿਆਂ ਦਾ ਸ਼ਹਿਰ ਆ। ਸੋ ਉਹ ਆਕਸਫੋਰਡ ਹੈ ਹੀ ਮੰਨਿਆ ਜਾਂਦਾ, ਆਕਸਫੋਰਡ ਐਂਡ ਕੈਂਬਰਿਜ ਮੰਨੇ ਜਾਂਦੇ ਇੰਗਲੈਂਡ ਦੇ top places, educational establishments. Kalling England, then probably in the world. When you talk about top universities, you talk about Oxford, Cambridge, Harvard. So you talk about all of these unis. It was a great honour. I went there. ਉਹਨਾਂ ਨੇ ਬੜੇ ਇੱਜ਼ਤ ਨਾਲ ਪਹਿਲਾਂ ਤਾਂ ਬਿਠਾਇਆ, ਪੂਰਾ ਟੂਰ ਕਰਾਇਆ। ਉੱਥੇ ਕੰਧਾਂ 'ਤੇ ਇੱਦਾਂ ਦੀ ਫੋਟੋ ਲੱਗੀਆਂ ਸੀਗੀਆਂ ਬੰਦਿਆਂ ਦੀਆਂ, ਮੈਂ ਤਾਂ ਦੇਖ ਕੇ ਹੀ ਉੱਥੇ ਘਬਰਾ ਗਿਆ। ਪਹਿਲਾਂ ਤਾਂ Obama, Boris Johnson ਹੋਣੀ, Michael Gove, all of the people that have gone through the ranks in the years. It was unbelievable. It was unbelievable, and it was a great honour. ਬੰਦਾ ਉੱਦਾਂ ਹੀ ਦੇਖ ਕੇ ਡਾਂਟਿੰਗ ਹੋਇਆ ਕਿ ਯਾਰ ਇੱਥੇ ਇੰਨੇ ਵਿਦਵਾਨ ਲੋਕ ਆਏ ਆ ਅਤੇ ਆਪਾਂ ਇੱਥੇ ਕਿੱਦਾਂ ਫਸ ਗਏ। ਅਤੇ like I said, the speaker before me the week before had been Tom Hanks. So it was like, blimey, I'm going to speak the week after Tom Hanks does, ਜੋ ਕਿ ਬਹੁਤ ਵੱਡੇ ਮੂਵੀ ਸਟਾਰ ਆ। ਬਟ ਉਹਨਾਂ ਨੇ ਪਹਿਲਾਂ ਇੱਜ਼ਤ ਨਾਲ ਸਾਰਾ ਟੂਰ ਕਰਾਇਆ, ਫਿਰ ਜੀ ਉਹਨਾਂ ਨੇ ਜੋ ਹੈਗਾ ਆ ਇੱਜ਼ਤ ਨਾਲ ਉਹਨਾਂ ਨੇ ਡਿਨਰ ਖਿਲਾਇਆ ਜੀ। ਪੈਸਾ ਕੋਈ ਨਹੀਂ ਲਿਆ ਉਹਨਾਂ ਨੇ, ਸਾਡੇ ਬੰਦੇ ਹੁੰਦੇ ਤਾਂ ਉਹਨਾਂ ਨੇ ਜੂ 100-200 ਲੈ ਲੈਣੇ ਸੀ। ਤਾਂ ਫਿਰ ਉਹਨਾਂ ਨੇ ਚੰਗੀ ਤਰ੍ਹਾਂ ਮਤਲਬ ਕਿ ਟੂਰ ਕਰਾ ਕੇ ਖਾਣਾ ਖੁਣਾ ਖਿਲਾ ਕੇ ਗੋਰਾ ਸਟਾਈਲ 'ਚ, ਇਹ ਨਹੀਂ ਹੱਥਾਂ ਵਾਲਾ ਕੰਮ, ਬੜੇ ਜੀ ਨਾਈਫ ਫੋਰਕ ਸੀ ਉੱਥੇ ਰੱਖੇ ਹੋਏ। ਸਾਨੂੰ ਤਾਂ ਪਤਾ ਵੀ ਨਹੀਂ ਸੀ ਕਿ ਕਿਹੜਾ ਹੀ ਵਰਤਣਾ ਆਪਾਂ, ਕਿਹੜਾ ਨਹੀਂ। ਚਮਚੇ ਹੀ 4 ਸੀਗੇ। ਮੈਂ ਕਿਹਾ ਆਪਾਂ ਤਾਂ ਚਾਹ 'ਚ ਫੇਰੀਦਾ ਹੁੰਦਾ ਛੋਟਾ ਜਿਹਾ ਵਾਲਾ। ਵੈਰੀ ਕਨਫਿਊਜ਼ਿੰਗ ਐਨੀਵੇ। ਸੋ ਬੜੇ ਸਾਨੂੰ ਗੋਰਾ ਸਟਾਈਲ ਦਾ ਉੱਥੇ ਜੀ ਕਰਨਾ ਪਿਆ। ਫਿਰ ਉਹਨਾਂ ਨੇ ਮੇਨ ਚੇਂਬਰ ਸੱਦਿਆ। ਜਦੋਂ ਮੇਨ ਚੇਂਬਰ ਦੇਖਿਆ ਉਹਨਾਂ ਦਾ, ਉੱਥੇ ਜਿੱਦਾਂ ਪਾਰਲੀਮੈਂਟ ਵਾਲਾ ਚੇਂਬਰ ਹੈ, ਐਨ ਉਹਦੀ ਨਕਲ ਹੂ ਉਹਨਾਂ ਨੇ ਕੀਤੀ ਹੋਆ, ਬਣਾਈ ਹੋਆ। ਬਿਕੋਜ਼ ਉੱਥੇ ਆਕਸਫੋਰਡ ਅਤੇ ਕੈਂਬਰਿਜ ਜਿਹੜੇ ਹੈਗੇ ਆ, ਇਹਨਾਂ ਦੇ ਇਸ ਮੁਲਕ ਦੇ ਜੋ ਹੈਗੇ, ਇਸ ਮੁਲਕ ਦੇ ਨਹੀਂ ਇਕੱਲੇ, ਜੋ ਦੁਨੀਆ ਦੇ ਆ ਵਰਲਡ ਲੀਡਰ ਬਣਦੇ ਆ। ਸੋ ਉਹ ਇਹਨਾਂ ਨੂੰ ਟ੍ਰੇਨ ਕਰਦੇ ਆ ਐਕਚੁਅਲੀ ਕਿ ਜੀ ਤੁਸੀਂ ਵੱਡੇ ਪਲੇਟਫਾਰਮ 'ਤੇ ਕਿੱਦਾਂ ਬੋਲਣਾ, ਪਾਰਲੀਮੈਂਟ ਵਿੱਚ ਕਿੱਦਾਂ ਬੋਲਣਾ। ਕਿ ਅਕਸਰ ਉੱਥੋਂ ਪ੍ਰਾਈਮ ਮਿਨਿਸਟਰ ਲੰਘ ਕੇ ਪੜ੍ਹ ਕੇ ਜਾਂਦੇ ਆ। ਜਿੰਨੇ ਵੀ ਬੱਚੇ ਸੀਗੇ ਉਹਨਾਂ ਨੂੰ ਮਿਲ ਕੇ ਖੁਸ਼ ਹੋਇਆ, ਕਿਉਂਕਿ ਉਹ ਉਹਨਾਂ ਦੇ ਤਾਂ ਸਾਰੇ ਜ਼ਿਆਦਾ ਰਈਜ਼ਾਂ ਦੇ ਬੱਚੇ ਸੀਗੇ, ਐਵੇਂ ਤੁਹਾਨੂੰ ਕੀ ਦੱਸਾਂ। ਅਤੇ ਉਹ ਤਾਂ ਫੀਸਾਂ ਹੀ ਜਦੋਂ ਉਹਨਾਂ ਨੇ ਦਿਖਾ ਲਈਆਂ ਕਿ ਸਾਲ ਦੀਆਂ। ਮੈਂ ਕਿਹਾ ਸਾਡੇ ਤਾਂ ਇੱਥੇ ਇੰਡੀਆ ਤੋਂ ਆਏ ਹੁੰਦੇ ਨਾ, ਉਹਨਾਂ ਤੋਂ ਫੀਸਾਂ ਨਾ ਕਿ 12,000 ਬਣੀ ਦੇ ਹੁੰਦੀ, 13,000 ਬਣੀ ਹੁੰਦੀ। ਉਹ 13,000 ਵਾਲੇ ਨੂੰ ਤਾਂ ਲੰਘਣ ਨਹੀਂ ਦਿੰਦੇ ਉਹ ਗੇਟ ਕੋਲੋਂ, ਉਹਨੂੰ ਗੇਟ ਵੀ ਨਹੀਂ ਖੋਲ੍ਹਣ ਦਿੰਦੇ। ਉਹ ਤਾਂ ਘੱਟੋ ਘੱਟ ਫੀਸ ਉੱਥੇ 50-60,000 ਪਾਉਂਡ ਸਾਲ ਦੀ ਅਗਲੇ ਲੈਂਦੇ ਠੋਕ ਕੇ। ਸੋ ਪਹਿਲਾਂ ਤਾਂ ਐਡਮਿਸ਼ਨ ਹੀ ਤੁਹਾਨੂੰ ਨਹੀਂ ਦਿੰਦੇ। ਫੀਸਾਂ ਨਾਲ ਇਕੱਲੀ ਐਡਮਿਸ਼ਨ ਨਹੀਂ ਹੁੰਦੀ, ਐਡਮਿਸ਼ਨ ਮੈਰਿਟ 'ਤੇ ਹੁੰਦੀ ਹੈ ਕਿ ਦੇਖਦੇ ਕਿ ਜੀ ਤੁਹਾਡੇ ਮਾਪੇ ਕੀ ਕਰਦੇ ਆ, ਤੁਸੀਂ ਕੀ ਕਰਦੇ ਆ, ਤੁਸੀਂ ਕਿੰਨੇ ਵਿਦਵਾਨ ਆ ਜਾਂ ਨਹੀਂ। ਸੋ ਆਹ ਸਾਰੀਆਂ ਜੀ ਜੋ ਹੈਗੀਆਂ ਉੱਥੇ ਚੀਜ਼ਾਂ ਸੀਗੀਆਂ। ਚੈਂਬਰ ਜੀ ਫਿਰ ਉਹਨਾਂ ਨੇ ਭਰ ਲਿਆ ਚੈਂਬਰ। ਉਹ ਕਹਿੰਦੇ ਸਾਡੇ ਸਾਲ ਦੀ ਪਹਿਲੀ ਡਿਬੇਟ ਆ ਇਹ। So it was the first debate of the year and it was packed. It was packed thereafter. So ਉੱਥੇ obviously gone in there and felt a bit nervous, and ਬੰਦਾ ਨਰਵਸ ਹੋ ਹੀ ਜਾਂਦਾ। ਹੁਣ ਲਿਸਨ, ਇਟਸ ਆਇਰੋਨਿਕ ਹੈ ਨਾ, ਮੈਂ ਰੋਜ਼ ਤੁਹਾਡੇ ਮੂਹਰੇ ਹਰ ਫਰਾਈਡੇ ਬੋਲਦਾ, ਔਰ ਤੁਸੀਂ ਇਸ ਵੇਲੇ ਲੱਖਾਂ ਦੀ ਗਿਣਤੀ 'ਚ ਸ਼ੋਅ ਦੇਖ ਰਹੇ ਹੋ, ਲੱਖਾਂ ਦੀ ਗਿਣਤੀ 'ਚ। 55 ਮੁਲਕ ਵਿੱਚ ਇਸ ਵੇਲੇ ਲਾਈਵ ਪ੍ਰਸਾਰਣ ਚੱਲ ਰਿਹਾ ਸਿਰਫ ਸਕਾਈ 'ਤੇ। ਐਸ ਗੋਇੰਗ ਆ, ਤੁਸੀਂ ਮੇਰਾ ਖਿਆਲ ਕਿੰਨੇ ਲੱਖ ਦੇਖਦੇ ਹੋ? 55 ਮੁਲਕ 'ਚ ਕਿੰਨੇ ਪੰਜਾਬੀ ਆ? ਇਟਲੀ ਕਿੱਥੇ, ਆਸਟਰੀਆ ਕਿੱਥੇ, ਜਰਮਨੀ ਕਿੱਥੇ, ਕੈਨੇਡਾ, ਅਮਰੀਕਾ, ਇਹ ਸਾਰਾ ਮਤਲਬ ਸਕਾਈ 'ਤੇ ਲਾਈਵ ਚੱਲਦਾ ਉਹਨਾਂ ਪਲੇਟਫਾਰਮ। ਫਿਰ ਯੂਟਿਊਬ 'ਤੇ ਦੇਖਦੇ ਜੋ ਅਲੱਗ ਹੈ। ਅੱਛਾ, ਇੱਦਾਂ ਜਦੋਂ ਮੈਂ ਗੱਲ ਕਰਦਾ, ਇੱਦਾਂ ਤਾਂ ਲੱਗਦਾ ਹੀ ਨਹੀਂ ਮਹਿਸੂਸ ਕਿ ਮੈਂ ਨਰਵਸ ਹੋਵਾਂ ਜਾਂ ਤੁਸੀਂ ਮੂਹਰੇ ਬੈਠੇ ਆ। ਪਰ ਜਦੋਂ ਤੁਸੀਂ ਸਟੇਜ 'ਤੇ ਇੱਦਾਂ ਖੜ੍ਹਦੇ ਆ ਅਤੇ ਤੁਸੀਂ ਕਰਨਾ ਹੁੰਦਾ ਨਾ, ਇਟਸ ਵੈਰੀ ਡਿਫਰੈਂਟ। ਭਾਵੇਂ ਉੱਥੇ ਜਿੱਦਾਂ 300-400 ਬੰਦਾ ਸੀਗਾ, ਬਟ ਇਟ ਵਾਜ਼ ਵੈਰੀ ਡਿਫਰੈਂਟ ਬਿਕੋਜ਼ ਯੂ ਸੀ ਐਵਰੀਵਨਸ ਰਿਐਕਸ਼ਨਸ। ਐਵਰੀ ਬੰਦਾ ਜੋ ਉੱਥੇ ਆਇਆ ਹੋਇਆ, ਹਰ ਕੋਈ ਪਰਸਨ ਵਾਜ਼ ਅ ਲਰਨਡ ਪਰਸਨ। ਅਕਲ ਵਾਲੇ ਸੀਗੇ। ਤੁਹਾਨੂੰ ਪਤਾ ਯਾਰ ਕੋਈ ਹੁਣ ਇੱਥੇ ਜਬਲੀ ਨਾ ਮਾਰ ਦਈਏ ਜਾਂ ਪੁੱਠੀ ਗੱਲ ਨਾ ਛੱਡ ਦਈਏ। ਔਰ ਉਹਨਾਂ ਨੇ ਇਹ ਵੀ ਮੌਕਾ ਦਿੱਤਾ ਸੀ, ਕਹਿੰਦੇ ਜੇ ਕੋਈ ਗਲਤ ਕਰੇਗਾ ਜਾਂ ਜੇ ਕੋਈ ਤੁਹਾਨੂੰ ਲੱਗਦਾ ਕਿ ਤੁਸੀਂ ਚੈਲੰਜ ਕਰਨਾ, ਆਡੀਅנס ਨੂੰ ਕਹਿੰਦੇ ਕਿ ਤੁਸੀਂ ਖੜ੍ਹ ਕੇ ਚੈਲੰਜ ਕਰ ਸਕਦੇ ਆ ਉਸ ਬੰਦੇ ਨੂੰ ਉਹਦੀ ਸਪੀਚ ਦੇ ਦੌਰਾਨ, ਤਾਂ ਉਹਨੂੰ ਤੁਹਾਨੂੰ ਜਵਾਬ ਦੇਣਾ ਹੁੰਦਾ। ਦੇਖੋ ਪੁਆਇੰਟਸ ਆਫ ਇੰਟਰਸਟ ਔਰ ਪੁਆਇੰਟਸ ਆਫ ਨੋ ਜੋ ਹੁੰਦਾ ਆ, ਉਹ ਚੈਲੰਜ ਹੁੰਦਾ ਇੱਕ ਕਿਸਮ ਦਾ। ਸੋ ਆਈ ਥੌਟ, ਓ ਮਾਈ ਗॉड, ਰਾਈਟ। ਸੋ ਉਹ ਨਹੀਂ ਕਿ ਰੱਟਾ ਲਾ ਕੇ ਪੜ੍ਹ ਦਿਓ ਤੁਸੀਂ ਸਪੀਚ। ਇਟਸ ਵੈਰੀ ਡਿਫਰੈਂਟ ਟਾਈਪ ਆਫ ਐਡੈਪਟੇਸ਼ਨ ਜੋ ਸੀਗਾ ਕਰਨਾ ਪੈਂਦਾ। ਫਿਰ ਅਗਲੇ ਨੂੰ ਸੁਣ ਕੇ ਜੋ ਸਾਡੇ ਤੋਂ ਪਹਿਲਾਂ ਬੋਲ ਕੇ ਹਟਿਆ ਉਹਨੂੰ
ਤੁਸੀਂ ਫਿਰ ਉਹਦੇ ਹਿਸਾਬ ਨਾਲ ਤੁਹਾਨੂੰ ਤੁਸੀਂ ਕਵਰ ਕਰਨਾ ਡਿਬੇਟ ਦੇ ਵਿੱਚ। ਐਨੀਵੇ, ਸੋ ਜੀ ਡਿਬੇਟ ਹੋਈ ਤੇ ਡਿਬੇਟ ਆਪਾਂ ਤਾਂ ਹੋਈ ਕੀ ਤੁਹਾਨੂੰ ਦਿਖਾ ਲਈ ਦਿੰਦੇ ਹਾਂ ਉਹਦੇ ਵਿੱਚ ਕੀ ਆ ਤੁਸੀਂ ਦੇਖੋ ਮੇਰੀ ਔਰ ਰਿਚਰਡ ਟਾਈਸ ਦੀ ਜੋ ਹੈਗੀ ਆ ਰਿਫੋਰਮ ਦੀ, ਉਹ ਵੀ ਅਗਲਾ ਸੱਜ ਤੱਜ ਕੇ ਤਿਆਰੀ ਕਰਕੇ ਆਇਆ ਸੀ ਤੇ ਸਾਡੀ ਆਪਸ ਵਿੱਚ ਡਿਬੇਟ ਕਿਹੜੀ ਹੋਈ ਆ। The UK is failing immigrants. So let's not go far back. Let's not talk about how in the past it's failed. We don't have to go that far. Let's go back to the 1st of January. Let's look at the 6th of February. Let's look at how it's treating its immigrants, not the illegal ones, I'll get to that later, not the ones who come on the boats, but the ones who come on visas, the one that it invites over to the UK. And let's not go even far. Let's not talk about people who come here to work. Let's talk about people like yourselves, students. On the 1st of January, this government has enabled a law which says students can no longer call their dependents over. That's alienating groups of people like single mothers who might want to come here to study. If you're a single mother, you want to come to Oxford or I won't say the C word, to study. You can't do it. You have to leave your child at home in order to aspire to be something. You have to separate a mother from a child so she can study here for 3 years. How is that not failing immigrants? People who have paid £20,000 to £30,000 a year to study here. And guess what? There's good news as well. The 2-year visa that you're looking forward to after completing your studies in order to recoup some of your money or find a job here, that's under review because we've taken that away once before and that's about to be taken away again under review. How is that welcoming a student here? A student who spent £90,000 on a 3-year degree, what is that saying? That's saying we want you, we want your money, but we don't want you. Go back, come here, study, and do one. That's amount of respect for students currently who are investing money, making billions for this country. Each constituency, on average, makes £58 million from international students. And there's an... If the UK is failing its immigrants, why would a record number of 1.2 million people in 2022 come to the United Kingdom? The product of the United Kingdom to immigration is actually appealing. It's attractive. The fact so many wonderful students and my brilliant, brilliant speakers here opposing this absurd motion, so many wonderful immigrants in this university, is because we are appealing and attractive to immigrants. Far from failing them, we're appealing to them. We're attractive to them. The data says it all. In 2023, it'll be a similar number. About 1.2 million will have chosen lawfully and legally to come to the United Kingdom. Not because it's failing, but because it's appealing. Because we're an appealing place to be. Probably the most welcoming, the most appealing, the most tolerant country where it's easiest to get a decent job anywhere across Europe. And the data proves it. You can't say, my learned friends, you can't say we're failing when the evidence clearly shows that more and more and more people want to come to this wonderful country because it's the greatest privilege on earth. So we're appealing and we're attracting, we're not failing. Of course, sir, please. You talk about numbers and evidence, but none of that will ever fit together without context. You cannot talk about this without listening to what migrants and immigrants are actually saying. So if you're going to ignore all of what we're saying, then of course your point is going to make sense. Thank you very much. I appreciate that. I'm not ignoring it, but the facts speak for themselves. The data, more and more people... Sir, the point is, over 1 million people every year are wanting to come here. That's the point. It must treat its healthcare workers better. What about the fact that we can't look after our elderly and put them in care homes, and we need health workers from abroad to come and look after our elderly? Well, guess what? There's good news for the health workers too. From April, they won't be allowed to bring their families either.
You are asking a group of immigrants to look after your family of British people, but you're saying to them, you can't look after your own. They have to stay in the country where you come from. How is that not failing migrants at the moment? That is a current policy. Then let's talk about double taxation for the NHS. A migrant worker can come here, earn £40,000, be taxed the same as you and me on the earnings, but on top of that, he has to pay £1,064 a year for using the NHS. He's not going to use it twice. He's not going to go into A&E twice for the same thing on the same night. He's going to use it as much as he can, but double taxation. How is that not failing migrants? That's the legal ones who come here. Hang on. I'll run out of time otherwise. Let's now look at unlawful immigration. Coming across the channel in a dinghy is an incredibly dangerous thing to do. And tragically, in the last few days, we know that 5 people have lost their lives. Now, in 2022, about 45,000 people chose to make that dangerous journey. Last year, give or take 30,000. Why? Those people have chosen to leave the safe country of France. The data shows many of us find appealing to go on holiday. They've chosen to leave that safe country and to take that very dangerous journey because, far from failing the asylum system, we are the most attractive, the most appealing, with the most generous conditions when people arrive here. That is the data. That's the evidence. We are appealing to asylum seekers. We're not, if we, is it up top and where was it? Hi. Using your earlier analogy, if you had 5 broken pens. If you had, sorry, 5? If you had 5 broken pens, but one worked slightly better, but mind you, was still broken, would you choose that pen or 4 other bad pens? Surely, sir, I hope everyone heard that. It's an analogy about pens. The point is, if the pens don't work, people buy a different type of pen. If our immigration system wasn't attractive, if we as a nation are not attractive to people coming from elsewhere in the world, why would we have a record number coming to the United Kingdom? Why? Because we're the most attractive place to be. We're the most appealing, we're not failing, we're attractive. We're appealing. You can't ignore the evidence. We've got industries that are on the verge of collapse, including the care sector, the hospitality industry. We all know that one big publican who's had to close his pubs, who didn't want any EU workers, had to close his pubs. Guess what? Couldn't get the workers, could he? There were no British people wanting to do his jobs. Yet he was the one at the forefront saying, we don't want migrants. We've heard a great argument today that actually the UK government doesn't define the UK. It's not the UK that's failing, it's the UK government. But I tell you how the UK is failing. The UK is failing because it has allowed the right-wing press to dictate the narrative of this country. You can't get a house, blame an immigrant. You have to wait for an NHS appointment for a doctor, blame an immigrant. You have to wait for an you have to wait at a doctor to see an immigrant doctor, but you've got to blame an immigrant. The irony of it, right? Your benefits are not high enough, blame an immigrant. You can't get a job, an immigrant must have taken it. We have allowed a press owned by billionaires who are so patriotic that in order to avoid paying tax, they themselves are based offshore. That tax, guess what? That should be used for us, British citizens. They don't want to pay it. They've had to run and set up all these tax avoidance schemes. That's how patriotic they are, to tell us that we are being invaded, swarmed by boat people who actually only form 6% of the migrants coming into this country. We're the most attractive, we're the most appealing nation in the whole of Europe. And that is why we've got record numbers applying to come lawfully or illegal. You just can't ignore the data. And it's for that reason,
So I think the question, I don't know if anybody heard that, but it was just, I think you were suggesting, how does it relate to other countries in Europe, our numbers, is that correct? I'm saying you can't say we're the most attractive because there are currently more immigrants coming to us. More immigrants might actually choosing to go to other countries. Okay, so it's a question of degree, of quantity. But the point is there. If we're failing, why would more people want to come here? Answer me that. If we're failing, the evidence is there. You can't ignore the evidence. We're clearly the most attractive, the most appealing, because this is the greatest nation. And on that basis, I would urge you to oppose the motion and vote with my excellent speakers and myself. Thank you, Madam President. We have allowed to be caught up in the euphoria of anti-immigration that we made it a top 3 issue in the Brexit vote, and we cancelled our own freedom of movement. Our own freedom of movement to go and work and study anywhere in Europe. You want to study in Europe, you'll have to get a visa. We didn't need that before. You'll have to get the facilities. You have to fill out 100 forms to do that. Anyone from Europe wants to come and study here, they have to do exactly the same. They have to get a student visa to do that. Why? Because we didn't want migrants here. And what benefit have we got from that? What benefit have we derived from that? Where are the sunny uplands that we were promised? We were sold this narrative and it hasn't worked. It clearly hasn't worked. There's so many migrants. We're taking too many. We take most more than Europe. Why can't they stay in the first country that they cross? That's the argument, isn't it? They shouldn't cross the channel to come here. They shouldn't cross it. It's too dangerous for them. Let's have a look at that narrative. The same people that tell you we worry about migrants who drown in the channel, when you tell them, well, why don't you set up a processing centre in France? They're all silent on it. They don't care about the migrants. They don't care about people crossing the channel. If you want to save lives, let's set that up. The French offered it to us. They offered us a bit of land and they said, set up a processing centre. We said, no, we don't want to. That is the attitude of what it is, and that is a fact. We don't care about them. Let's take that first country narrative and let's do it to another community. Let's say post-Second World War. So why did we let the Jews come here? And why did we let the Jewish people go to America? According to that, they should have all stayed in France, Belgium, Spain, or Italy, right? That was the first safe country that they were in. If we use that narrative, the whole asylum system will fail. If we use that, the whole system will collapse. We don't want anyone because we are Fortress Britain. Well, Fortress Britain is not surviving without immigration. We need immigration. We need migrants to come here to do the jobs that British people aren't doing. We need international students to help us with our universities, and they do us no harm. If you're worried about someone coming on a boat with no language, no set of skills, a shirt on their back, no home to live in, no job, no national insurance number, no wage, and a mobile phone. That's all he's got, a shirt on his back and a mobile phone. And if you're worried about that and that's going to affect your life, maybe you need to up your game. The fact is, with the UK government has failed us, but we've failed because we've allowed the UK government and the media and the right wing to blame the immigrants. And we sit there and we don't challenge it when we should challenge it at every moment we get. I'm going to finish off on one thing, and I've mentioned it before. We take too many migrants. We're overrun, we're flooded, we're a small country. Yeah, we're a small country, but let me show you the countries that do take migrants. And they're not really beacons of human rights either. Colombia took 2.5 million migrants last year. Pakistan took 2 million migrants. Turkey, 3.5 million migrants. Iran, 3 million migrants. And guess what? I don't hear them moaning about it. Thank you.
ਵਾਓ ਸੋ ਹੋਪਫੁਲੀ ਤੁਸੀਂ ਦੇਖ ਲਿਆ ਜੀ ਐਂਡ ਤੁਸੀਂ ਇਹ ਵੀ ਦੇਖ ਲਿਆ ਕਿ ਜੀ ਆਪਾਂ ਕਿੰਨੀ ਭਾਰੀ ਜਿੱਤ ਕੀਤੀ ਹੈ 220 ਵੋਟਾਂ ਲਗਭਗ ਤੋਂ ਉਹਨਾਂ ਦੇ 46 ਵੋਟਾਂ ਸੀਗੀਆਂ ਸਾਡੀ 223 24 ਵੋਟਾਂ ਸੀਗੀਆਂ ਸੋ ਬਹੁਤ ਭਾਰੀ ਆਪਾਂ ਮੈਜੋਰਿਟੀ ਤੋਂ ਜਿੱਤੇ ਹਾਂ ਬਹੁਤ ਅੱਛਾ ਐਕਸਪੀਰੀਅੰਸ ਰਿਹਾ ਹੋਪਫੁਲੀ ਅੱਗੇ ਵੀ ਸੱਦੂਗੇ ਪਰ ਲਾਈਫ ਟਾਈਮ ਦੀ ਚਲੋ ਆਪਾਂ ਵੀ ਹੁਣ ਕਹਿਣ ਜੋਗੇ ਹੋ ਗਏ ਕਿ ਆਪਾਂ ਆਕਸਫੋਰਡ ਜਾ ਕੇ ਆਏ ਹਾਂ ਤਾਂ ਉੱਥੇ ਜੀ ਹਿੱਸਾ ਆਪਾਂ ਯੋਗਦਾਨ ਪਾਇਆ ਹੈਗਾ ਜੀ ਉਹਨਾਂ ਦੀ ਸਾਡੀ ਫੋਟੋ ਜੀ ਉਹਨਾਂ ਨੇ ਖਿੱਚੀ ਤੇ ਲਾਈ ਕੰਧ 'ਤੇ ਉਹਨਾਂ ਨੇ ਆਕਸਫੋਰਡ ਵਾਲਿਆਂ ਨੇ ਉੱਥੇ ਸਾਡੀ ਫੋਟੋ ਵੀ ਜੜੀ ਹੋਈ ਹੁਣ ਅਤੇ ਇਟਸ ਅ ਗ੍ਰੇਟ ਓਨਰ ਥੈਂਕ ਯੂ ਇਹ ਚੀਜ਼ਾਂ ਜੋ ਹੈਗੀਆਂ ਇਹ I'd like to thank the Oxford Union. Thank you. For us, it's an honour because ਆਪਾਂ ਤੁਹਾਨੂੰ ਪਤਾ ਆ ਐਸਿਕਸ ਜੰਮੇ ਆ ਇੱਥੇ ਸਾਊਥ ਹਾਲ ਕੰਮ ਕਰਦੇ ਰਹੇ ਪੱਬ ਦੇ ਉੱਤੇ ਅਤੇ ਹੁਣ ਇੱਥੇ ਬ੍ਰੈਂਟਫੋਰਡ ਆ ਬਰਮਿੰਘਮ ਵੀ ਆਪਾਂ ਹਾਈ ਸਟਰੀਟ ਦੇ ਪੱਬ ਦੇ ਕੋਲ ਹੀ ਅਤੇ ਯੋਗੀ ਹੇਅਰ ਡਰੈਸਰ ਦੇ ਨਾਲ ਹੀ ਦਫ਼ਤਰ ਆ ਹਜੇ ਵੀ ਉੱਥੇ ਤਾਂ ਆਪਾਂ ਕਰਦੇ ਰਹੇ ਆਪਾਂ ਸਾਡੇ ਡੈਡੀ ਕਿਹੜਾ ਬਿਜ਼ਨਸਮੈਨ ਹੈ ਜਿੱਦਾਂ ਕਿਸਾਨ ਬੰਦੇ ਆ ਜੱਟ ਬੰਦੇ ਇੱਥੇ ਆ ਕੇ ਫੋਰਡ 'ਚ ਕੰਮ ਕੀਤਾ ਵਿੰਡੇ ਪਾਏ ਲੋਕਾਂ ਦੇ ਅਤੇ ਬਿਲਡਿੰਗ ਦਾ ਕੰਮ ਕੀਤਾ ਸੋ ਆਪਾਂ ਆਮ ਜਿਹੀ ਫੈਮਿਲੀ 'ਚੋਂ ਹੈਗੇ ਹਾਂ ਤਾਂ ਇਟਸ ਅ ਵੈਰੀ ਬਿਗ ਓਨਰ ਆਪਾਂ ਜੋ ਕਹਿ ਸਕਦੇ ਹਾਂ ਅਤੇ ਬੜਾ ਆਪਣੇ ਆਪ ਨੂੰ ਇੱਕ ਕਿਸਮ ਦਾ ਅਚੀਵਮੈਂਟ ਫੀਲ ਹੁੰਦਾ ਆ ਉਹ ਤੁਹਾਨੂੰ ਵੀ ਫੀਲ ਹੋਣੀ ਚਾਹੀਦੀ ਹੈ ਕਿਉਂਕਿ ਮੈਂ ਤੁਹਾਡੇ ਨਾਲ ਸ਼ੇਅਰ ਕਰ ਰਿਹਾ ਕਿ ਮੈਨੂੰ ਪਤਾ ਕਿ ਤੁਸੀਂ ਇਹ ਦੇਖ ਕੇ ਜਿੰਨੀ ਮੈਨੂੰ ਖੁਸ਼ੀ ਸੀ ਉਨੀ ਤੁਹਾਨੂੰ ਹੋਣੀ ਹੈ ਕਿ ਤੁਸੀਂ ਕਹਿੰਦੇ ਹੋ ਅਕਸਰ ਜਦੋਂ ਮਿਲਦੇ ਹੁੰਦੇ ਸਾਡਾ ਪੁੱਤ ਹਰਜਾਪ ਸਾਡਾ ਮੁੰਡਾ ਹੀ ਇਹ ਅਜੀ ਤੇ ਤੂੰ ਤਾਂ ਸਾਡੇ ਪੁੱਤ ਵਰਗਾ ਆ ਦੇਖੋ ਜੀ ਆ ਤੁਹਾਡੇ ਪੁੱਤ ਨੇ ਕੀ ਕੀਤਾ ਅਤੇ ਕਿੰਨਾ ਇੱਜ਼ਤ ਮਾਣ ਮਿਲਿਆ ਤਾਂ ਇਹਦੇ ਨਾਲ ਇਕੱਲਾ ਮੇਰਾ ਨਹੀਂ ਇਹਦੇ ਨਾਲ ਤੁਹਾਡੇ ਸਾਰਿਆਂ ਦਾ ਇੱਜ਼ਤ ਮਾਣ ਆ ਸਾਡੀ ਸਾਰੀ ਜਿੰਨੇ ਸ਼ੋਅ ਵਿਊਅਰ ਦੇਖਦੇ ਆ ਤੁਹਾਡੇ ਸਾਰਿਆਂ ਦਾ ਇੱਜ਼ਤ ਮਾਣ ਆ ਤਾਂ ਤੁਹਾਡੀਆਂ ਦੁਆਵਾਂ ਆ ਤੁਹਾਡੀਆਂ ਜੋ ਬਲੈਸਿੰਗਸ ਆ ਇਹ ਉਹਦਾ ਪਰਿਣਾਮ ਆ ਮੈਂ ਇਹੀ ਕਹਿ ਸਕਦਾ ਹਾਂ ਜੀ ਸੋ ਥੈਂਕ ਯੂ ਵੈਰੀ ਮੱਚ ਫॉर दैट ਅੱਜ ਦਾ ਸ਼ੋਅ ਨਹੀਂ ਸੀਗਾ ਮੈਂ ਤੁਹਾਨੂੰ ਮਿਲੂੰਗਾ ਨੈਕਸਟ ਵੀਕ ਜਦੋਂ ਕੋਈ ਨਾ ਕੋਈ ਆਪਾਂ ਅਪਡੇਟ ਲੈ ਕੇ ਆਉਂਗੇ ਜਾਂ ਕੋਈ ਨਾ ਕੋਈ ਸ਼ੋਅ ਤੁਹਾਨੂੰ ਫਿਰ ਤੁਹਾਡੇ ਨਾਲ ਰੂਬਰੂ ਹੋਵਾਂਗੇ ਜਿਨ੍ਹਾਂ ਨੇ ਮੇਰੇ ਨਾਲ ਗੱਲ ਕਰਨੀ ਹੈ ਦਫ਼ਤਰ ਆ ਕੇ ਕਰ ਸਕਦੇ ਡਿਟੇਲ ਸਾਰੇ ਚੱਲਦੀ ਹੈ ਸਕਰੀਨ 'ਤੇ ਤੁਸੀਂ ਦੇਖ ਹੀ ਸਕਦੇ ਆ ਬਾਕੀ ਆਪਾਂ ਮਿਲਦੇ ਹਾਂ ਅਗਲੇ ਹਫ਼ਤੇ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ GLS Solicitors is led by award-winning solicitor Harjap Singh Bhangal. GLS Solicitors, when the experts need an expert.